साजन लोपो ते परमजीत सिंह बुरज कलारा पेश करदे हन। आत्मा बंदे दा जरूर सत्कार करो हिरदे चो, पर किसे नूं माड़ा ना दो। ये नहीं पता प्रभु कादा तो किते ध्यान होगी। मैं इस विषय तो गल तुहाडे चरणां विच करांगे। साडे भारत विच चार धर्म होए ने। पहला धर्म तां सनातन मत है साडे हिंदुआं दी चारां सुबां तों। वो तो बाद फिर थोड़ी देर हुई है बाबा बुद्ध जी होए, उन्हें बुद्ध मत कहने ने। बुद्ध चीन चो बहुत बुद्ध मत सी, नेपाल बहुत बुद्ध मत सी, भारत बड़ा बोधी सी, बोधी बुद्ध मत। तीजा होया जैन मत। तुसी देखे होंगे मूंह पट्टियां बनन आए जाते होंगे, वो जैन तीजा मत हो सी। चौथा साडा सिख मत, सिख धर्म समझ लो। चार धर्म ने। सारे तो पुराना धर्म साडा हैगा सनातन, नवा धर्म है साडा सारे तो वो हैगा भाई आ साडा सिख, सिख धर्म। पर मैं बुद्ध धर्म की गल करूं तुहाडे चरणों विच। बुद्ध महाराज जी ने अपनी धर्म पत्नी अपने पुत्र सोत्या छड़ के तुर गया। एक सत्त वजी से कि बग्घी च तुरै जाता है। एक मूहों कोई सोटी फड़ी बुढ़ा आ गए, कुब्बा होया होया तो सोटी के आसरे चले। वो बुद्ध जी ने अजे तत्ती हवा लगी नहीं सी, राजे का पुत्र सी, महिला च रखा सी, बाहर कढ़िया नहीं सी। वो कहता बग्घी वाले कहते भी खड़ा हो। आ कहता बंदा कुंधा जा होया कि जंगल जा तुरद है, इन की हो गया। वो कहने जी ये बुढ़ा हो गया बुढ़ा। कहना ये किमें हो जाते हैं बुढ़े, मैं भी होऊंगा। कहने हाँ तू भी हो जाऊंगा बुढ़ा। कहने अच्छा ये तो बड़ी भरी गल है। दह कोई बीमार पाया कि हाय हाय करे। वो कहता भी इन की हो गया, हाय हाय की करता। वो कहने जी बीमार हो गया, बड़ा बीमार हो जाए। कहना मैं भी कदे हो सकता। कहने हाँ तू भी बीमार हो सकते, कोई बड़ी गल नहीं। और ऐसा बड़ी घटना भेड़ी है, फिर बुढ़ा यह जो हो जू बीमार हो। कहा तू मुर्दे चक्की आने कल नहीं कबर च दबण वास्ते। कहने भी इन चक्की आते ने बंदे। वो कहने जी मर के आ गया। कहना मरिया कि नहीं। कहने बस ये शरीर चो निकल गया, भौर होने लाश रहेगी, पम्मा दबण पम्मा साड़ना, ये किसी काम का नहीं। वो कहना फिर मैं भी मरू कदे। अरे हाए तो जरूर पक्की गल है, ये तो लाज राज है बीमारी, मौत तेरी भी आऊ। वो कहता फिर मैं लोड़ नहीं रहा सिंघासन। उन्हें फिर शिक्षा प्राप्त की भी बंद भी करो, नाम जपो, ऐ जिंदगी चो परम जिंदगी हासिल करो। बस पे सुती पई पत्नी से अपने लड़के छड के रवान हो गया। रात तुर गया जंगलों जाके समाधि लाई, बंदगी की उन्हें बहुत ज्यादा। यदा जन्म तो हैगा सी नेपाल के इलाके का, नेपाल विच किसी शहर च छोटे जन्म सी। भारत विच इहदे बाप ने आके राज किया, ते ये राजा भारत का इहदा पिता सी। जद इहनूं सारी जिंदगी ने तप किया राजे राज के, बहुत तप, खुशियां मनाईयां। जद इहदा अंत समा आया ना, जिहड़े संत महान हस्तियां हुंदे ने उन्हां नूं अपने समय का पता लग जाए कि असीं फलाने टाइम शरीर छड्डा। यह भी गल अजीब है, उन्होंने पहले पता लग जाना कि असीं फलाने दिन दुनिया से चले जाने। बुद्ध जी कहना भाई हुण मेरे दिन रह गए थोड़े, चेलिया नूं वधा आदे जी किदां। कहना मैं हुण मेरी मर्जी है, मैं दो महीने तो वध तां रहना नहीं। वो भावे शरीर त्याग रहे अज भावे कल नूं, भावे दो महीने भावे चार महीने, मैं शरीर त्याग अपनी मर्जी मुताबक। पर मैं हुण आखिरी डेट मेरी दो महीने की है आदि जी। फिर हुक्म कहना करो, एक चढ़ते पड़े पासे पूर्व एक कुसा नगरी है, कुसा गंगा के किनारे कुसा नगरी। गंगा दे धारा बहुत ने,
ਸਾਡੀ ਆਹ ਵੀ ਗੰਗਾ ਹੈ ਹਰਿਦੁਆਰ ਵਾਲੀ, ਕਾਸ਼ੀਪੁਰੀ ਕੋਲੇ ਵੀ ਗੰਗਾ, ਲਖਨਊ ਕੋਲੇ ਗੋਮਤੀ ਗੰਗਾ ਹੈ। ਗੰਗਾ ਕਈ ਕਿਸਮ ਦੀ ਸੰਸਾਰ ਵਿੱਚ, ਉਹਦਾ ਨਾਮ ਗੰਗਾ ਪੈਂਦਾ। ਇਹ ਗੰਗਾ ਭਾਰਤ ਦੇ ਪਹਿਲੇ ਕਿਨਾਰੇ ਤੇ ਸੀ। ਜਦ ਨਾ ਆਪਾਂ ਜਾਈਏ, ਤੁਸੀਂ ਤਾਂ ਖੈਰ ਘੱਟ ਸੈਰ ਕੀਤਾ ਹੋ ਕਲਕੱਤੇ ਨੂੰ, ਲਖਨਊ ਜਾਈਏ, ਗਾਹਾਂ ਆਪਾਂ ਪ੍ਰਾਗਰਾਜ, ਉਹ ਤੋਂ ਗਾਹਾਂ ਕਾਸ਼ੀਪੁਰੀ, ਕਾਸ਼ੀਪੁਰੀ ਤੋਂ ਕਲਕੱਤਾ ਰਹਿ ਜਾਂਦਾ 500 ਮੀਲ ਗਾਹਾਂ, ਕਲਕੱਤਾ ਪੂਰਬ ਤੋਂ ਸਿੱਧਾ। ਉਹ ਤੋਂ ਖੱਬੇ ਪਾਸੇ ਲੈਣ ਪਾਟਦੀ ਹੈ ਕਾਸ਼ੀਪੁਰੀ ਤੋਂ, ਉਹ ਜਾਂਦੀ ਹੈ ਭਾਰਤ ਦੇ ਪਹਿਲੇ ਕਿਨਾਰੇ ਤੇ ਕੁਸ਼ਾ ਨਗਰੀ ਚ। ਕੁਸ਼ਾ ਨਗਰੀ ਦੇ ਕੋਲ ਇੱਕ ਵਿਸ਼ਾਲ ਹੈ, ਵਿਸ਼ਾਲੀ ਸ਼ਹਿਰ ਹੈ, ਵਿਸ਼ਾਲੀ। ਬੁੱਧ ਜੀ ਕਹਿੰਦੇ, ਕਹਿੰਦੇ ਭਾਈ ਮੈਂ ਉਸ ਕੁਸ਼ਾ ਨਗਰੀ ਚ ਜਾ ਕੇ ਸਰੀਰ ਛੱਡੂਗਾ। ਚੇਲੇ ਆਦੇ ਸੀ, ਚਲੋ ਤੁਹਾਡਾ ਹੁਕਮ। ਬੜਾ ਚੇਲਾ ਸੀ ਦਾ ਨੰਦ, ਨੰਦ ਜੀ ਬਾਬਾ ਬੁੱਧ ਦਾ, ਬੁੱਧ ਦੇ ਚਾਚੇ ਦਾ ਪੁੱਤ ਸੀ ਨੰਦ, ਬੜਾ ਚੇਲਾ ਸੀ। ਉਹਦੀ ਕਮਾਨ ਹੁੰਦੀ ਸੀ, ਉਹ ਚੇਲਿਆਂ ਚ ਸ਼ੋਰ ਪੈ ਗਿਆ ਵੀ ਬਾਬਾ ਬੁੱਧ ਨੇ ਉਹਦਾ ਐਂ ਪਤਾ ਮੈਂ ਫਲਾਣੇ ਟਾਈਮ ਸਰੀਰ ਛੱਡੂ, ਔਰ ਉਹ ਜਗ੍ਹਾ ਤੇ ਛੱਡੂ ਸੱਚਖੰਡ ਤੇ, ਜਦ ਭਗਵਾਨ ਉਤਰਨਗੇ ਬਾਬਾ ਬੁੱਧ ਜੀ ਨੂੰ ਬਿਠਾਉਣਗੇ, ਖਬਰ ਹੈ ਕਿ ਅਜੀਬ ਖੇਲ ਹੋਊਗਾ। ਕਈ ਕਹਿੰਦੇ ਉਸਦਾ ਭਾਈ ਦੇਵਤੇ ਅਰਸ਼ਾਂ ਚ ਉੱਤਰ ਕੇ ਫੁੱਲ ਵਰਸਾ ਕੇ, ਜਿੰਨੇ ਬੰਦੇ ਉਹਦੇ ਨਾਲ ਹੋਣਗੇ ਸਾਰਿਆਂ ਦੇ ਦੇਵਤੇ ਹਾਰ ਪਾਉਣਗੇ ਗਲਾਂ ਵਿੱਚ। ਇਹ ਵੀ ਹੋ ਸਕਦਾ ਵੀ ਬਾਬਾ ਬੁੱਧ ਉੱਥੇ ਕਿਹੋ ਜਿਹੇ ਅਜੀਬ ਖਜ਼ਾਨੇ ਲੁਟਾਵੇ ਜਿਹੜੇ ਜਾਣ ਸਾਰਿਆਂ ਨੂੰ ਮੁਕਤ ਕਰ ਦੇਵੇ। ਚਾਹ ਚੜ੍ਹ ਗਿਆ ਜ਼ਮਾਨੇ ਨੂੰ, ਦੁਨੀਆਂ ਨੂੰ, ਇਹਨਾਂ ਦਾ ਕਰੋੜਾਂ ਤਾਂ ਲੱਖਾਂ ਕਹਿੰਦੇ ਸੇਬ ਕੁਛ, ਬੜੇ ਬੜੇ ਸ਼ਾਹੂਕਾਰ, ਅਮੀਰ, ਚੇਲਿਆਂ ਦੀ ਜਮਾਤ। ਹੁਣ ਇੱਥੋਂ ਥੋੜ੍ਹਾ ਜਿਹਾ ਵਿਚਾਰ ਸੁਣੋ ਵੀ ਬਾਬਾ ਬੁੱਧ ਜਦ ਆਪਣੇ ਚੇਲਿਆਂ ਨੂੰ ਕਹਿੰਦਾ ਮੈਂ ਸਰੀਰ ਤਿਆਗੂੰਗਾ, ਹੁਣ ਮੈਂ ਰਹਿਣਾ ਜੇ ਥੋੜ੍ਹਾ ਚੱਲਣ, ਜਿੰਨੇ ਚੇਲੇ ਸੀ ਸਾਰਿਆਂ 'ਚ ਖੁਸ਼ੀ ਦੀ ਲਹਿਰ ਵੀ ਚਲੋ, ਜਦੋਂ ਬਾਬਾ ਜੀ ਬੁੱਧ ਬੈਠਣਗੇ ਭਗਵਾਨ 'ਚ, ਹੋ ਸਕਦਾ ਬਾਬਾ ਬੁੱਧ ਸਣੇ ਦੇਹ ਵਿੱਚ ਸੱਚਖੰਡ ਤੋਂ ਭਗਵਾਨ ਆ ਜਾਣ। ਮੰਜ਼ਲ ਬਾਹਲੀ ਉੱਚੀ ਸੀ, ਸਣੇ ਦੇ ਭਗਵਾਨ ਬਿਠਾਉਣ ਜਾਂ ਦੇਵਤੇ ਆ ਕੇ ਕਿਵੇਂ ਫੁੱਲ ਵਰਸਾਉਣਗੇ, ਕਿਵੇਂ ਘੜਿਆਲਾਂ ਵੱਜਣਗੀਆਂ, ਉਸ ਮੌਕੇ ਦੀ ਖਬਰ ਆਪ ਸੁਣੋ। ਬਾਬਾ ਬੁੱਧ ਮਹਾਰਾਜ ਜੀ ਦਾ ਅੰਤ ਸਮਾਸੀ ਜਿਹੜਾ ਚੇਲਿਆਂ ਚਰ ਸੰਸਾਰ ਤੇ ਖੁਸ਼ੀ ਦੀ ਲਹਿਰ ਕਿਉਂ ਫੈਲ ਗਈ। ਪਹੁੰਚ ਗਿਆ ਜਿਹੜਾ ਉਹਨਾਂ ਸੰਤਾਂ ਦੇ ਸਮਾਜ ਵਿੱਚ, ਪਹੁੰਚ ਗਿਆ ਜਿਹੜਾ ਉਹਨਾਂ ਸੰਤਾਂ ਦੇ ਸਮਾਜ ਵਿੱਚ, ਸਾਰਿਆਂ ਦੇ ਗਲਾਂ ਚ ਹਾਰ ਦੇਵਤੇ ਹੀ ਪਾਉਣਗੇ। ਜੰਗਲ ਦੀ ਅੱਗ ਵਾਂਗੂ, ਜੰਗਲ ਦੀ ਅੱਗ ਵਾਂਗੂ ਫੈਲਦੀ ਖਬਰ ਸਾਰੇ, ਨਮਾਈ ਇਤਿਹਾਸ ਬਾਬਾ ਬੁੱਧ ਜੀ ਰਚਾਉਣਗੇ। ਸਾਗਰੀ ਹੈ ਜਿਹੜੀ ਗੰਗਾ ਦੇ ਕਿਨਾਰੇ ਉੱਤੇ, ਕੋਸਾ ਨਾਗਰੀ ਹੈ ਕਹਿੰਦੇ ਗੰਗਾ ਦੇ ਕਿਨਾਰੇ ਉੱਤੇ, ਉੱਥੇ ਤਾਂ ਭਗਵਾਨ ਸੱਚ ਖੰਡ ਵਿੱਚੋਂ ਆਉਣਗੇ। ਨੰਦ ਜੀ ਸਮੇਤ ਸਾਰੇ ਚੇਲਿਆਂ ਦੀ ਜਮਾਤ ਹੋ, ਨੰਦ ਜੀ ਸਮੇਤ ਸਾਰੇ ਚੇਲਿਆਂ ਦੀ ਜਮਾਤ ਹੋ, ਬਾਬਾ ਜੀ ਨੂੰ ਸੀ ਚੀਲ ਭਗਵਾਨਾਂ ਚ ਬਿਠਾਉਣਗੇ। ਜੈ ਜੈਕਾਰ ਹੋ ਸਾਰੀ ਇੰਦਰਾਪੁਰੀ ਦੇ ਵਿੱਚ, ਜੈ ਜੈਕਾਰ ਹੋ ਸਾਰੀ ਇੰਦਰਾਪੁਰੀ ਦੇ ਵਿੱਚ, ਦੇਵਤੇ ਕਰੋੜਾਂ ਆ ਕੇ ਫੁੱਲ ਬਾਰ ਗਾਉਣਗੇ। ਕੰਖ ਘੜਿਆਲ ਵੱਜੂ, ਆਰਤੀ ਕਮਾਲ ਹੋ, ਸੰਖ ਘੜਿਆਲ ਵੱਜੂ, ਆਰਤੀ ਕਮਾਲ ਹੋ,
ਖੰਡਾ ਪਰ ਮੰਡਾ ਬਾਲਾ ਤਾਖਤਾ ਹਲਾਉਣਗੇ ਜਿਹੜਾ ਉਹਨਾਂ ਸੰਤਾਂ ਦੇ ਸਮਾਜ ਵਿੱਚ ਪਾਤ ਗਿਆ ਜਿਹੜਾ ਉਹਨਾਂ ਸੰਤਾਂ ਦੇ ਸਮਾਜ ਵਿੱਚ ਸਾਰਿਆਂ ਦੇ ਜੜਾਂ ਚ ਹਾਰ ਦੇਵਤੇ ਹੀ ਪਾਉਣਗੇ ਆਊਗੀ ਅਨਾਜ ਬਾਬੇ ਬੁੱਧ ਦੀ ਬਬਾਨ ਵਿੱਚੋਂ ਆਊਗੀ ਆਵਾਜ ਬਾਬੇ ਬੁੱਧ ਦੀ ਬਬਾਨ ਵਿੱਚੋਂ ਮੁਕਤ ਭੰਡਾਰੇ ਸਾਰੇ ਜੱਗ ਨੂੰ ਲਟਾਉਣਗੇ ਆ ਦੇਖਣ ਲੈ ਕਹੋ ਉੱਥੇ ਦਾ ਨਜ਼ਾਰਾ ਸਾਰਾ ਦੇਖਣ ਲੈ ਕਹੋ ਉੱਥੇ ਦਾ ਨਜ਼ਾਰਾ ਸਾਰਾ ਸ਼ਾਮ ਤੇ ਫਰਾਣ ਰਾਜ ਨੂੜੀ ਜਾਸ ਗਾਉਣਗੇ ਹੋਣਾ ਵੀ ਚਾਹੀਦਾ ਜੇ ਇਹੋ ਜਿਹੇ ਪੈਗੰਬਰਾਂ ਦਾ ਇਹੋ ਜਿਹੇ ਰੱਬ ਵਰਗੀਆਂ ਹਸਤੀਆਂ ਦਾ ਚਲਾਣਾ ਹੋਵੇ ਤੇ ਆਪ ਕਹੇ ਮੈਂ ਫਲਾਣੇ ਦਿਨ ਨੂੰ ਜਾਣਾ ਚਾਹ ਕੇ ਉਹਨਾਂ ਜਿਹੜੀ ਜਮਾਨੀ ਚੇਲਿਆਂ ਦੀ ਜਮਾਤ ਹੋਊ ਰਿਸ਼ੀ ਮੁਨੀ ਦਾ ਜਿਹੜੇ ਹੋਣੇ ਸੀ ਤੇ ਆਮ ਇਲਾਕੇ ਦੀ ਦੁਨੀਆਂ ਸ਼ਾਹੂਕਾਰ ਹਜ਼ਾਰਾਂ ਮਹਿਫਲਾਂ ਬਣ ਗਈਆਂ ਵੀ ਚਲੋ ਬਈ ਦਸ ਦਿਨ ਚ ਪਹੁੰਚ ਜਾਂਗੇ ਵੀਹ ਦਿਨ ਚ ਪਹੁੰਚ ਜਾਂਗੇ ਕਦੇ ਵੀ ਪਹੁੰਚੀਏ ਬਾਬੇ ਨਾਲ ਚਲੋ ਮਾਰਗ ਜਮਾਨਾ ਘੁੰਮੋ ਫਿਰ ਹੁਣ ਮੈਂ ਜਿਹੜੀ ਤੁਹਾਨੂੰ ਬੇਨਤੀ ਕਰਦਾ ਸੀ ਜਿਹੜਾ ਵਿਸ਼ਾਲੀ ਸ਼ਹਿਰ ਹੈ ਭਾਰਤ ਦੇ ਪਹਿਲੇ ਕਿਨਾਰੇ ਤੇ ਕਲਕੱਤੇ ਤੋਂ ਖੱਬੀ ਸਾਈਡ ਉਹਦੇ ਨਾਲ ਚੀਨ ਦਾ ਬਾਰਡਰ ਲੱਗਦਾ ਜਿਹੜਾ ਨੇਪਾਲ ਦਾ ਬਾਰਡਰ ਹੈ ਨੇਪਾਲ ਤਾਂ ਥੋੜੇ ਥਾਂ ਚ ਖਤਮ ਹੋ ਜਾਂਦਾ ਨੇਪਾਲ ਦਾ ਬਾਰਡਰ ਤਾਂ ਆਪਣੇ ਬਹੁਤ ਅੱਧ ਚ ਰਹਿ ਜਾਂਦਾ ਉਹਦੇ ਉੱਪਰਲੇ ਪਾਸੇ ਚੀਨ ਦੀਆਂ ਪਹਾੜੀਆਂ ਆ ਗਈਆਂ ਉਹਦੇ ਨਾਲ ਲੱਗਦੀ ਉਹ ਗੰਗਾ ਵਹਿੰਦੀ ਹੈ ਕੋਸਾ ਨਗਰੀ ਚ ਜਿੱਥੇ ਜਾ ਕੇ ਬਾਬਾ ਜੀ ਨੇ ਸਰੀਰ ਛੱਡਣਾ ਸੀ ਉਹ ਤੋਂ 15 ਮੀਲ ਉਰਲੀ ਸਾਈਡ ਇੱਕ ਸ਼ਹਿਰ ਆਉਂਦਾ ਉਹਦਾ ਨਾਮ ਹੈ ਵਿਸ਼ਾਲੀ ਵਿਸ਼ਾਲ ਉਹਦਾ ਮਤਲਬ ਕੀ ਹੈ ਪਹਿਲੇ ਜ਼ਮਾਨੇ 'ਚ ਰਾਜੇ ਹੁੰਦੇ ਛੋਟੇ ਛੋਟੇ ਕੋਈ 50 ਪਿੰਡਾਂ ਦਾ ਕੋਈ 20 ਪਿੰਡਾਂ ਦਾ ਇਸ ਤਰ੍ਹਾਂ ਦੇ ਰਾਜੇ ਹੁੰਦੇ ਤੇ ਉਹ ਵਿਸ਼ਾਲ ਨਗਰ ਕਿਉਂ ਨਾਮ ਬਣਿਆ ਵਿਸ਼ਾਲ ਉਹਦਾ 5 ਰਾਜੇ ਛੋਟੇ ਛੋਟੇ ਕੋਈ 50 ਪਿੰਡਾਂ ਦਾ ਕੋਈ 40 ਪਿੰਡਾਂ ਦਾ ਕੋਈ 3 ਦਾ ਕੋਈ 3 ਦਾ ਉਹ 5 ਰਾਜਿਆਂ ਨੇ ਇਕੱਠੇ ਹੋ ਕੇ ਇੱਕ ਸਕੀਮ ਬਣਾਈ ਉਹ ਰਾਜੇ ਕਹਿੰਦੇ ਵੀ ਗੱਲ ਇਹ ਹੈ ਜੰਗ ਯੁੱਗ ਆਪਾਂ ਹਾਂਗੇ ਰਾਜੇ ਛੋਟੇ ਕੋਈ ਰਾਜਾ ਸਾਨੂੰ ਹਰਪ ਕਰ ਲਏ ਜੰਗ ਯੁੱਗ ਲੱਗਣ ਦੇ ਅਸੀਂ ਕਾਬਲ ਨਹੀਂ ਹਾਂ ਰਾਜੇ ਬੜੇ ਬੜੇ ਬਹੁਤ ਨੇ ਸਾਡੀ ਰਾਜਧਾਨੀ ਨਾ ਖੋਲੇ ਪਦੇ ਫਿਰ ਕਿੱਦਾਂ ਕਰੀਏ ਉਹਨਾਂ 5 ਨੇ ਸਕੀਮ ਬਣਾਈ ਵੀ ਰਾਜ ਦਾ ਰਹੂ ਆਪਣਾ ਓਨਾ ਓਨਾ ਜਿਹਦੇ 40 ਪਿੰਡ ਨੇ 40 ਉਹ ਹੋਣਗੇ ਜਿਹਦਾ 100 ਪਿੰਡ ਹੈ 100 ਰਹੂਗਾ ਪਰ ਆਪਾਂ 5 ਇੱਕ ਦਾ ਬਣਾ ਲਓ ਸਮਰਾਟ ਆਪਣੇ ਚੋਂ ਉਹਦਾ ਹੁਕਮ ਚੱਲੇ ਤੇ ਜੇ ਕੋਈ ਜੰਗ ਯੁੱਧ ਹੋਵੇ ਤਾਂ ਆਪਾਂ 5 ਇੱਕ ਜਗ੍ਹਾ ਰਹਾਂਗੇ ਉਹਦੇ ਨਾਲ ਵਿਸ਼ਾਲ ਨਗਰ ਪੈ ਗਿਆ ਵਿਸ਼ਾਲ 5 ਰਾਜਿਆਂ ਦਾ ਗਣਤੰਤਰ ਰਾਜ ਸਾਂਝਾ ਰਾਜ 5 ਦਾ ਉੱਥੇ ਬਾਬਾ ਬੁੱਧ ਜੀ ਜਾ ਪਹੁੰਚੇ ਹੁਣ ਜਦ ਜਮਾਤ ਦੀਆਂ ਮਹਿਫਲਾਂ ਕਿਸੇ ਚੰਗੇ ਬਗੀਚੇ ਵਿੱਚ ਜਾ ਕੇ ਬਾਬਾ ਜੀ ਦਾ ਉਤਾਰਾ ਹੋ ਗਿਆ ਬਾਬਾ ਬੁੱਧ ਜੀ ਦਾ ਤੇ ਪਤਾ ਲੱਗ ਗਿਆ ਵਿਸ਼ਾਲ ਦੀ ਦੁਨੀਆਂ ਨੇ ਵਿਸ਼ਨੂੰ ਬਾਬਾ ਬੁੱਧ ਜੀ ਆ ਗਏ ਹੁਣ ਬੁੱਧ ਦਾ ਨਾਂ ਲੈ ਕੇ ਪੰਛੀ ਵੀ ਸ਼ਾਮਾ ਕਰਦੇ ਹੁੰਦੇ ਤੇ ਚਾਹ ਚੜ੍ਹ ਗਿਆ ਦੁਨੀਆਂ ਨੂੰ ਬਾਬਾ ਬੁੱਧ ਜੀ ਆ ਗਏ ਬੁੱਧ ਜੀ ਆ ਗਏ ਕਿਤੇ ਬਾਗਾਂ 'ਚ ਖੜਨ ਬੈਠਣ ਵੀ ਥਾਂ ਨਾ ਮੈਂ ਆਪਣਾ ਦੂਰ ਦੂਰ ਤੇ ਉਹ ਜਿਹੜੇ ਸ਼ਾਹੂਕਾਰ ਸੀ ਸ਼ਹਿਰ ਦੇ ਉਹ ਲੱਗੇ ਬਾਬੇ ਨੂੰ ਨਿਉਂਦਾ ਦੇਣ ਪਰ ਬਾਬਾ ਜੀ ਕਿੰਨਾ ਵਿਕਟ ਪਰਾਜੋਗੇ ਭਲਾ ਵਿਸ਼ਾਲ ਨਗਰੀ 'ਚ ਬਾਬਾ ਬੁੱਧ ਕਹਿੰਦਾ ਦੇਖੋ ਬਈ ਉਹ ਤਾਂ ਮੇਰੀ ਮਰਜ਼ੀ ਹੈ ਪਰ ਮੈਂ ਹੋਰ ਵੱਧ ਰਹਿ ਜਾ ਪਰ 40 ਦਿਨ ਦਾ ਮੇਰਾ ਪੱਕਾ ਇਰਾਦਾ ਹੈ 40 ਦਿਨ ਮੈਂ ਤੁਹਾਡੇ ਵਿਸ਼ਾਲ ਨਗਰ 'ਚ ਰਹਾਂਗਾ ਇਹਦੇ ਅੱਗੇ 20-30 ਮੀਲ ਹੈ ਕੋਸਾ ਨਗਰੀ ਉੱਥੇ ਜਾ ਕੇ ਮੈਂ ਸਰੀਰ 'ਤੇ ਅੱਗੋਂ ਇਸ਼ਨਾਨ ਕਰਕੇ ਗੰਗਾ 'ਚ ਪਰ ਹੁਣ ਮੈਂ ਇਸ ਜਗ੍ਹਾ ਦੇ ਵਿੱਚ 40 ਦਿਨ ਰਹਾਂਗਾ
ਲੋਕ ਤਾਂ ਅੱਗੇ ਲਿਆਉਂਦੇ ਰਹੇ ਅੱਜ ਬੜੇ ਬੜੇ ਸ਼ਾਹੂਕਾਰ ਉਹਨਾਂ ਨੂੰ ਕਹਿੰਦੇ ਲਿਆਉਂਦਾ ਹਰੇਕ ਦੇ ਸਕਦਾ ਸੀ ਹਜ਼ਾਰਾਂ ਦੀ ਤਾਦਾਦ ਦੁਨੀਆਂ ਦੀ ਬਾਬਾ ਜੀ ਮੇਰਾ ਲਿਆਉਂਦਾ ਲਾਓ ਮੇਰਾ ਲਿਆਉਂਦਾ ਲਾਓ ਲਿਆਉਂਦੇ ਲਿਖਾ ਰਹੇ ਨੇ ਹੁਣ ਇੱਥੇ ਚੱਕਰ ਹੈ ਪਾਪ ਪੁੰਨ ਦਾ ਉਹ ਸ਼ਹਿਰ ਦੇ ਵਿੱਚ ਇੱਕ ਲੜਕੀ ਉਦੋਂ ਕੰਚਨੀ ਸਮਝੋ ਬੇਸਵਾ ਕਹਿ ਲਓ ਉਹ ਸਾਰੀ ਦੁਨੀਆਂ ਚੋਂ ਸੁੰਦਰਤਾ ਉਹਦੀ ਬਹੁਤ ਹੀ ਜ਼ਿਆਦਾ ਕਰੋੜਾਂ ਦੀ ਉਹ ਮਾਲਕਣੀ ਕਿਉਂਕਿ ਉਹਦਾ ਨਾਚ ਉਹਦਾ ਡਾਂਸ ਉਹਦੀ ਸੁੰਦਰਤਾ ਦੁਨੀਆਂ ਤੇ ਫੁੱਲ ਪਾਰਿਆ ਕਰੇ ਉਹਦਾ ਨਾਂ ਸੀ ਅਮਰਪਾਲੀ ਪਾਲੀ ਕਰਕੇ ਪੁਕਾਰਦੇ ਹੁੰਦੇ ਨਾਮ ਉਹਦਾ ਅਮਰਪਾਲੀ ਸੀ ਇੱਕ ਤੁਹਾਨੂੰ ਮੈਂ ਹੋਰ ਤਾਜ਼ੀ ਗੱਲ ਦੱਸਾਂ ਅੱਜ ਤੋਂ ਤਕਰੀਬਨ 25 ਸਾਲ ਪਹਿਲਾਂ ਜਦ ਮੈਂ ਉੱਥੇ ਜਾਂਦਾ ਮੈਨੂੰ ਪਤਾ ਨਾ ਹੁੰਦਾ ਰੇਲ ਦਾ ਨਾਂ ਹੁੰਦਾ ਅਮਰਪਾਲੀ ਮੈਂ ਕਿਹਾ ਅਮਰਪਾਲੀ ਰੇਲ ਦਾ ਨਾਂ ਕਿਉਂ ਰੱਖਿਆ ਇਹਨਾਂ ਨੇ ਤੇ ਜਦ ਮੈਂ ਪੁੱਛਦਾ ਨਾ ਕਿ ਉਹਨਾਂ ਨੂੰ ਰਾਜਪੁਰੇ ਅੰਬਾਰੇ ਜਾ ਕੇ ਭਾਈ ਮੈਂ ਉਹਦੇ ਜਾਣੇ ਦਾ ਫਰੋਗ ਬੰਨੀ ਉਹ ਕਹਿੰਦੇ ਜੀ ਅਮਰਪਾਲੀ ਆਉਣ ਵਾਲੀ ਹੈ ਅਮਰਪਾਲੀ ਦਾ ਟਾਈਮ ਹੈ ਹਾਵੜਾ ਦਾ ਟਾਈਮ ਹੈ ਬਲਾਣੇ ਦਾ ਟਾਈਮ ਹੈ ਮੈਂ ਹੈਰਾਨ ਹੁੰਦਾ ਵੀ ਅਮਰਪਾਲੀ ਰੇਲ ਦਾ ਨਾਂ ਰੱਖਦਾ ਇਹਨਾਂ ਨੇ ਅਮਰਪਾਲੀ ਦਾ ਟਾਈਮ ਹੈ ਅੱਜ ਆ ਗਈ ਸੀ ਅਮਰਪਾਲੀ ਤੇ ਮੈਂ ਧਰਮ ਵਾਲੇ ਦਰਬਾਰ ਚ ਪੜਾ ਸੱਚ ਹੈ ਮੈਂ ਹੈਰਾਨ ਹੁੰਦਾ ਜਦ ਮੈਂ ਇਤਿਹਾਸ ਪੜ੍ਹਿਆ ਇਹਦਾ ਅਮਰਪਾਲੀ ਦਾ ਫਿਰ ਪਤਾ ਲੱਗੇ ਤੂੰ ਉਸ ਲੜਕੀ ਦੇ ਨਾਮ ਤੇ ਰੇਲ ਗੌਰਮੈਂਟ ਨੇ ਉਹ ਵਿਸ਼ਾਲੀ ਸ਼ਹਿਰ ਚੋਂ ਚੱਲਦੀ ਆਪਣੇ ਭਾਰਤ ਦੇ ਪਹਿਲੇ ਕਿਨਾਰੇ ਤੇ ਵਿਸ਼ਾਲੀ ਹੈ ਵਿਸ਼ਾਲੀ ਦਾ ਨਾਂ ਨਹੀਂ ਰੱਖਿਆ ਜਿਵੇਂ ਤੈਨੂੰ ਹਾਵੜਾ ਹਾਵੜਾ ਕਲਕੱਤਾ ਤਾਂ ਹੈਗਾ ਨਾ ਘੱਟੋ ਘੱਟ ਵੀ ਮੇਰਾ ਖਿਆਲ ਹੈ 250 ਫੀਟ ਦੇ ਏਰੀਏ ਚ ਕਲਕੱਤਾ ਤਾਂ ਬਹੁਤਾ ਵੱਡਾ ਮੈਂ ਉਹਦਾ 10-12 ਚੱਕਰ ਲੱਗੇ ਨੇ ਮੇਰੇ ਹਾਵੜਾ ਇੱਕ ਪਿੰਡ ਹੁੰਦਾ ਛੋਟਾ ਜਿਹਾ ਕਲਕੱਤੇ ਦੀ ਉਗਲੀ ਸਾਈਡ ਉੱਥੋਂ ਰੇਲ ਚੱਲਦੀ ਉਹਦੇ ਨੂੰ ਹਾਵੜਾ ਪੈ ਗਿਆ ਹਾਵੜਾ ਇੱਕ ਪਿੰਡ ਦਾ ਨਾਮ ਸੀ ਅੱਜ ਤੋਂ ਕਲਕੱਤੇ ਦੀ ਕੁੱਪੜ ਚ ਆ ਗਿਆ ਸਾਰਾ ਕੁਛ ਇਸ ਤਰ੍ਹਾਂ ਅਮਰਪਾਲੀ ਉਹ ਵਿਸ਼ਾਲੀ ਨਗਰ ਤਾਂ ਭੁੱਲ ਗਈ ਦੁਨੀਆਂ ਵਿਸ਼ਾਲੀ ਤੋਂ ਚੱਲ ਕੇ ਭਾਰਤ ਵਿੱਚ ਦੀ ਰੇਲ ਇੱਧਰ ਅੰਮ੍ਰਿਤਸਰ ਤੱਕ ਆਉਂਦੀ ਉਹ ਵਿਸ਼ਾਲੀ ਨਗਰ ਭੁੱਲ ਗਏ ਅਮਰਪਾਲੀ ਦਾ ਨਾਂ ਕਿਉਂ ਪਿਆ ਭਲਾ ਰੇਲ ਤੇ ਠੀਕ ਹੋਵੇ ਸੁਭਾ ਨੀਚ ਕੁਆਲਿਟੀ ਤੋਂ ਘੱਟ ਉਹਦਾ ਨਾਂ ਏਡਾ ਹੁਣ ਤੱਕ ਕਿਉਂ ਚੱਲਿਆ ਮੇਰੇ ਖਿਆਲ ਬੁੱਧ ਨੂੰ ਘੱਟੋ ਘੱਟ ਵੀ ਆਏ ਨੂੰ ਹੋ ਗਏ ਹੁਣ ਦੇ 1400 ਸਾਲ 1400-1450 ਸਾਲ ਹੋ ਗਏ ਬੁੱਧ ਨੂੰ ਆਏ ਨੂੰ ਉਹਦਾ ਨਾਂ ਰੇਲਾਂ ਚੱਲੀਆਂ ਨੂੰ ਹੋਏ ਹੋਣਗੇ ਮੇਰੇ ਖਿਆਲ 150 ਸਾਲ 125 ਸਾਲ ਵਿਸ਼ਾਲੀ ਨਗਰ ਦਾ ਨੀ ਅਮਰਪਾਲੀ ਰੇਲ ਦਾ ਨਾਂ ਪਿਆ ਅਮਰਪਾਲੀ ਦਾ ਉੱਥੇ ਮੰਦਰ ਹੈ ਬਹੁਤ ਵੱਡਾ ਜਿੱਥੇ ਬਾਬੇ ਬੁੱਧ ਦਾ ਦੇਰ ਹੈ ਹੁਣ ਉਹਦਾ ਕਾਰਨ ਲੋਕ ਦਿੰਦੇ ਨੇ ਬਾਬੇ ਬੁੱਧ ਨੂੰ ਲਿਆਉਂਦੇ ਮਹਾਰਾਜ ਸਾਡਾ ਨੇ ਉਹਦਾ ਮਨਜ਼ੂਰ ਕਰੋ ਸਾਡਾ ਕਰੋ ਉਹ ਅਮਰਪਾਲੀ ਬੀਬੀ ਬੱਗੀ ਲਈ ਜਾਂਦੀ ਹੈ ਬਾਗ ਦੇ ਕੋਲ ਦੀ ਰਸਤੇ ਅਮਰਪਾਲੀ ਨੇ ਦੇਖਿਆ ਵੀ ਆਹ ਦੁਨੀਆਂ ਦਾ ਪੱਥ ਹੀ ਨਾ ਜਦ ਅੰਦਰ ਨੂੰ ਝਾਪੀ ਰਿਸ਼ੀ ਉਹ ਰਿਸ਼ੀ ਬੈਠੇ ਮਹਾਨ ਸੰਤ ਸੰਤ ਬੈਠੇ ਉਹਨੇ ਕਿਸੇ ਬੰਦੇ ਨੂੰ ਪੁੱਛ ਲਿਆ ਭਾਈ ਆਕਾਠ ਕਾਹਦਾ ਹੈ ਇਹ ਕਹਿੰਦਾ ਜਾ ਜਾ ਸੈਂਕੀ ਲੈਣਾ ਜਾ ਤੇਰੇ ਵਾਲਾ ਪੱਠ ਨਹੀਂ ਹੈ ਉਹਦੀ ਗੱਲ ਤਾਂ ਦੱਸੋ ਇਹ ਤਾਂ ਪੈਗੰਬਰ ਹੈ ਰੱਬ ਵਰਗੀ ਹਸਤੀ ਬਾਬਾ ਬੁੱਧ ਆਇਆ ਹੈ ਆ ਬੁੱਧ ਦੀ ਜਮਾਤ ਹੈ ਸਾਰੀ ਧਰਤੀ ਨੂੰ ਭਾਗ ਲੱਗੇ ਪਏ ਨੇ ਇੱਥੇ ਰੰਗੀਨ ਹੋਈ ਪਈ ਹੈ ਧਰਤੀ ਸੈਂਕੀ ਲੈਣੇ ਤੂੰ ਤਾਂ ਇੱਥੇ ਦਰਸ਼ਨ ਕਰਨ ਦੇ ਵੀ ਕਾਬੂ ਓਹੋ ਸੱਤ ਵੱਜ ਫਿਰਦੇ ਚ ਕਹਿੰਦੇ ਬਿਲਕੁਲ ਠੀਕ ਹੈ ਮੈਂ ਨੀਚ ਇਹਨਾਂ ਸੰਤਾਂ ਦਾ ਮੈਂ ਦਿਦਾਰ ਕਰਨ ਜੋਗੀ ਵੀ ਨਹੀਂ ਹਿਰਦੇ ਚ ਚੁੱਪ ਕੀ ਗੱਲ ਉਹ ਕਹਿੰਦੇ ਮਨਾ ਜੇ ਤਾਂ ਤੇ ਜ਼ਿੰਦਗੀ ਬਤੀਤ ਕਰਨੀ ਹੈ ਤਾਂ ਹੁਣ ਬਣੇ ਇਨਸਾਨ ਪਰ ਬਾਬਾ ਬੁੱਧ ਜੀ ਕੋਲ ਜ਼ਰੂਰ ਚੱਲ ਜਾ ਉਹਨੇ ਵੱਡੀ ਰੋਕਤੀ ਤੇ ਚੱਲ ਪਈ ਹੁਣ ਇੱਕ ਤਾਂ ਉਹਦੇ ਤੇ ਸੁੰਦਰਤਾ ਬਹੁਤ ਹੀ ਜ਼ਿਆਦਾ ਅਮੀਰ ਜ਼ਿਆਦਾ ਜਿਉਂ ਜਿਉਂ ਕਦਮਾਂ ਪੱਟੇ ਬਾਬੇ ਬੁੱਧ ਵੱਲ ਸ਼ਹਿਰ ਦੇ ਲੋਕ ਉਹਦੇ ਬੰਨੇ ਕਪੂਰਤੇ ਵੇਖਣ ਨੀਚ ਕਿੱਧਰ ਜਾ ਰਹੀ ਹੈ ਇਹ ਸੰਤਾਂ ਦਾ ਸਮਾਜ ਅੰਮ੍ਰਿਤ ਵਰਸ ਰਿਹਾ ਬਾਬਾ ਬੁੱਧ ਜਮਾਨੇ ਦਾ ਇੱਕ ਅਵਤਾਰ ਆਇਆ ਇਹ ਕਿਉਂ ਜਾਂਦੀ ਹੈ ਪਾਪਾ
ਹੁਣ ਸੰਤਾਂ ਦੀ ਜਮਾਤ ਵਿੱਚੋਂ ਕੋਈ ਜਾਪੇ ਨਾ ਬਾਂਹ ਫੜ ਸਕੇ ਵੀ ਕਿੱਧਰ ਜਾਂਦੀ ਆ ਤੂੰ ਮੁੜ ਉਹਦੇ ਨੇਤਰ ਖੁੱਲੇ ਤੇ ਗਲ ਵਿੱਚ ਖੁੱਲਾ ਜਾ ਕੇ ਬਾਬਾ ਬੋਧੀ ਦੇ ਚਰਨਾਂ ਤੇ ਦੰਡਵਤ ਪ੍ਰਣਾਮ ਕਰਕੇ ਨਮਸਕਾਰ ਕਰਕੇ ਖੜੀ ਹੋ ਬਾਬੇ ਬੁੱਧ ਦੀ ਨਜ਼ਰ ਹੋਈ ਹਾਂ ਬੇਟਾ ਤੂੰ ਦੱਸੋ ਉਹਦੀ ਸੱਚੇ ਪਾਤਸ਼ਾਹ ਮੈਂ ਪ੍ਰਾਰਥਨਾ ਕਰਨਾ ਉਹਦੇ ਨੇਤਰਾਂ ਚ ਤਾਂ ਪ੍ਰਾਗ ਦੇ ਆਸੂ ਜਿੰਨਾ ਚਿਰ ਮੈਂ ਮਸਕੀਨ ਦੀ ਕਿਤਾਬ ਪੜ੍ਹੀ ਕਿ ਮਸਕੀਨ ਕਹਿੰਦਾ ਭਗਤੀ ਕਰਨ ਪਾਇਓ ਗੱਲ ਸੁਣ ਲਓ ਜਿੰਨਾ ਚਿਰ ਤੁਹਾਡੇ ਜਿਹੜਾ ਭਗਤੀ ਦਾ ਬੂਟਾ ਤੁਸੀਂ ਲਾ ਲਿਆ ਭਗਤੀ ਦਾ ਬੂਟਾ ਭਗਤੀ ਕਰਨ ਲੱਗ ਲਿਆ ਜਿੰਨਾ ਚਿਰ ਉਹ ਭਗਤੀ ਦੇ ਬੂਟੇ ਨੂੰ ਆਂਸੂਆਂ ਦਾ ਪਾਣੀ ਨਹੀਂ ਮਿਲਦਾ ਬਰਾਗ ਵਿੱਚ ਆ ਕੇ ਤੁਹਾਡਾ ਰੋਣਾ ਤੁਹਾਡੇ ਬਰਾਗ ਦੇ ਆਂਸੂ ਉਹ ਬੂਟੇ ਦੀ ਜੜ ਚ ਨਹੀਂ ਪੈਂਦੇ ਫਲ ਲੈ ਲਓ ਭਗਤੀ ਦੇ ਬੂਟੇ ਦਰਖਾ ਬਣ ਗਿਆ ਉਹ ਭਗਤੀ ਜੇ ਬੰਦੇ ਕੋਲ ਭਲਾ ਤਿਆਗ ਨੀ ਤੇ ਵਿਰਾਗ ਨੀ ਦੋਵੇਂ ਚੀਜ਼ਾਂ ਨੇ ਭਗਤੀ ਇੱਕ ਤਾਂ ਤਿਆਗ ਪੰਡਾ ਮਾਇਆ ਜੇ ਬੰਨ ਬੰਨ ਰੱਖੀ ਜਾਂਦਾ ਮੈਂ ਸੰਤ ਹਾਂ ਮੈਂ ਫਲਾਣਾ ਮਨਿਸਟਰ ਮੈਂ ਇੱਕ ਦਿਨ ਸੋਚਿਆ ਵੀ ਜੇ ਕੋਈ ਮੈਂ ਕਿਸੇ ਪਾਰਟੀ ਦੇ ਸ਼ਰਾਰਤੀ ਹੈ ਇੱਕ ਤਾਂ ਲੋਹਾ ਪੂਜਾ ਚ ਆਪਾਂ ਘੜਿਆਲਾ ਵਜਾਉਂਦੇ ਹਾਂ ਜਾਂ ਮੰਦਰਾਂ ਦੇ ਟੱਲ ਲਟਕਦੇ ਨੇ ਵਿੱਚ ਰੋਣਾ ਉਹਦੇ ਲੋਹੇ ਨੇ ਪੂਜਾ ਆਪਣੇ ਲੋਹਾ ਇੱਕ ਘਰ ਫੜ ਕੇ ਕਰੋ ਸ਼ਿਕਾਰੀ ਦੇ ਜਿਹਦੇ ਨਾਲ ਹਜ਼ਾਰਾਂ ਜਾਨਵਰ ਛੁਰੀ ਨਾਲ ਕਤਲ ਕਰਦੇ ਛੁਰੀਆਂ ਘਸਾਉਂਦਾ ਹੈ ਜਾਨਵਰ ਹਜ਼ਾਰਾਂ ਰੋਜ਼ ਮਾਰਦਾ ਹੈ ਭਾਵੇਂ ਤਾਂ ਲੈ ਜਾਓ ਛੁਰੀ ਕਸਾਈ ਭਾਵੇਂ ਕਿਸੇ ਧਰਮ ਮੰਦਰ ਚੋਂ ਲੋਹਾ ਪੂਜਾ ਕਰਨ ਵਾਲਾ ਪਾਰਸ਼ ਨਾਲ ਲਾ ਦੋ ਪਾਰਸ਼ ਨਹੀਂ ਦੇਖਦਾ ਵੀ ਜੇ ਕਿਸਾਨੀਆਂ ਦੀ ਕੁਟੀਆਂ ਚੋਂ ਆਏ ਹੈ ਤੇ ਧਰਮ ਦੇ ਮੰਦਰਾਂ ਚੋਂ ਆਏ ਹੈ ਪਾਰਸ਼ ਦਾ ਕਰਨਾ ਉਹਨੂੰ ਸਿਉਣਾ ਪਾ ਦੇਣਾ ਕਿਉਂ ਸੰਤੋਂ ਨੇ ਜਿਹੜੇ ਨੇਕਾਂ ਨੂੰ ਵੀ ਪਵਿੱਤਰ ਕਰਦੇ ਬਾਬਾ ਬੁੱਧ ਜੀ ਬੇਟੀ ਦੱਸ ਉਹਦੀ ਮਹਾਰਾਜ ਜੀ ਮੈਂ ਪ੍ਰਾਰਥਨਾ ਕਰਦਾ ਬਾਬਾ ਜੀ ਨੇ ਦੱਸੋ ਹੁਣ ਹਿਰਦੇ ਦੀਆਂ ਤੰਗਾਂ ਪੈਣ ਉਹਦੀ ਪਛਤਾਵ ਚ ਕਹਿੰਦੀ ਮਹਾਰਾਜ ਮੈਂ ਅਰਜ ਕਰਨਾ ਚਾਹੁੰਦੀ ਹਾਂ ਵੀ ਆ ਜਿਵੇਂ ਤੁਸੀਂ ਨਿਉਂਦਾ ਲੈ ਰਹੇ ਹੋ ਇਹਨਾਂ ਗੁਰਮੁਖ ਪਿਆਰਿਆਂ ਦਾ ਸ਼ਾਹੂਕਾਰਾਂ ਦਾ ਰਾਜੇ ਮਹਾਰਾਜਿਆਂ ਦਾ ਜੇ ਇੱਕ ਦਿਨ ਕਿਰਪਾ ਕਰੋ ਮੇਰੇ ਘਰੇ ਚਰਨ ਪਾਓ ਮੇਰਾ ਨਿਉਂਦਾ ਮਨਜ਼ੂਰ ਕਰ ਲਓਗੇ ਬਾਬਾ ਜੀ ਕਹਿੰਦੇ ਹਾਂ ਬੇਟੀ ਬਿਲਕੁਲ ਖੁਸ਼ੀ ਬੋਲ ਤੈਨੂੰ ਕਿਹੜਾ ਦਿਨ ਚਾਹੀਦਾ ਉਹ ਕਹਿੰਦੀ ਮਹਾਰਾਜ ਤੁਸੀਂ ਇਹ ਕਿਰਪਾ ਕਰ ਬਾਬਾ ਜੀ ਇੰਨੇ ਖੁਸ਼ ਹੋਏ ਕਹਿੰਦੇ ਕ੍ਰਿਸ਼ਨ ਜਨਮ ਅਸ਼ਟਮੀ ਅੱਜ ਤੋਂ ਅੱਠਵੇਂ ਨੂੰ ਜਨਮ ਅਸ਼ਟਮੀ ਨੂੰ ਤੇਰੇ ਘਰ ਹੋਵਾਂ ਗਏ ਸੀ ਤੇਰੇ ਘਰੇ ਨਿਉਂਦਾ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਪਵਿੱਤਰ ਦਿਨ ਉਹ ਹੱਥ ਬਣ ਗਿਆ ਜੀ ਬਾਬਾ ਜੀ ਇੱਕ ਮੇਰੀ ਬੇਨਤੀ ਹੋਰ ਵੀ ਸੁਣ ਲਓ ਤੁਸੀਂ ਤਾਂ ਖੁਸ਼ ਹੋ ਕੇ ਬਹਿਤਾ ਇਹ ਨਿਉਂਦਾ ਤੈਨੂੰ ਅੱਠਵੇਂ ਨੂੰ ਮਨਜ਼ੂਰ ਤੇਰਾ ਪਰ ਜਦ ਮੈਂ ਇੱਥੋਂ ਗਈ ਕੰਡ ਘੁਮਾ ਕੇ ਨਿਕਲੀ ਆ ਜਿੰਨਾ ਤੇਰਾ ਸਮਾਜ ਹੈ ਜਿੰਨੇ ਸ਼ਾਹੂਕਾਰ ਨੇ ਗਣਤੰਤਰ ਰਾਜੇ ਨੇ ਇਹ ਸਾਰੇ ਮੇਰੇ ਖਿਲਾਫ ਭੁਗਤਣਗੇ ਮੈਨੂੰ ਬਹੁਤ ਮਾੜੀ ਕਹਿਣੀ ਕਰ ਹਾਂ ਨੀ ਮੈਂ ਮਾੜੀ ਮੈਂ ਤਾਂ ਬਾਬਾ ਜੀ ਇਹ ਜੀਆਂ ਪਾਪ ਕੀ ਬਹੁ ਭੂਤ ਨਾ ਜਾਂ ਸਭ ਨਰਕ ਲਾਏ ਅੰਤ ਕਹੇ ਹਰੀ ਸ਼ਾਦ ਮੈਂ ਬਸੀ ਪਹੁੰਚੀ ਜਾਏ ਪੂਤਨਾ ਤੋਂ ਨਰਕ ਵੀ ਡਰਦਾ ਹੁੰਦਾ ਵੀ ਸਾਡੇ ਚ ਅੱਜ ਜੇ ਨਰਕ ਹੋਰ ਗਰਮ ਕਰਨਾ ਪਊ ਪਰਮਾਤਮਾ ਨੂੰ ਨਰਕਾਂ ਦੇ ਜੀਤ ਕਰੇ ਸੀ ਵੀ ਨਾਲ ਤੰਗ ਹੋਵਾਂ ਜੀ ਸਾਡੇ ਚ ਨਾਲ ਮਹਾਰਾਜ ਮੈਂ ਕਿਹਾ ਪੂਤਨਾ ਤੋਂ ਵੀ ਮਾੜੀ ਆ ਹੁਣ ਨਿਆਉਣਾ ਤਾਂ ਅਸੀਂ ਮਨਜ਼ੂਰ ਕਰ ਦਿਓ ਪਰ ਮੈਂ ਉਹ ਗੱਲ ਪਹਿਲਾਂ ਦੱਸਾਂ ਜਿਹੜੀ ਮੇਰੇ ਬਾਅਦ ਹੋਊਗੀ ਆਹ ਕਰਦਾ ਸੁਣੋ ਬਈ ਨਿਆਉਂਦਾ ਮਨਜ਼ੂਰ ਕਰੋ ਅਰਜਾ ਖੜੀ ਗੁਜ਼ਾਰੇ ਪਾਲੀ ਸੱਚੇ ਪਾਤਸ਼ਾਹ ਨਿਆਉਂਦਾ ਤਾਂ ਕਬੂਲ ਕਰਦੇ ਰਹੋ ਫਿਰ ਨਾ ਹੋ ਜੇ ਹੁਣੇ ਮੈਂ ਆਪਣੀ ਔਕੜ ਦੱਸਾਂ ਤੁਹਾਨੂੰ ਮੈਂ ਕੌਣ ਆ ਅਮਰਪਾਲੀ ਕਿਉਂ ਆ ਪਾਖਰੋਂ ਬਹਿਰਦੀਆਂ ਤੇਰੇ ਦਰ ਤੇ ਅਲਖ ਜਗਾਲੀ ਨਿਆਉਂਦਾ ਮਨ ਜੂਰ ਕਰੋ ਅਰਜਾ ਖਰੀ ਬਜਾਰੇ ਪਾਲੀ ਨਿਆਉਂਦਾ ਮਨ ਜੂਰ ਕਰੋ ਅਰਜਾ ਖਰੀ ਬਜਾਰੇ
ਪਾਲੀ ਅੰਤਾਂ ਦੇ ਕਰਨਾ ਤੇ ਸੰਤਾਂ ਦੇ ਕਰਨਾ ਤੇ ਗਨਕਾ ਹਸਵਨ ਅਰਜ ਪੁਜਾਰੇ ਫਰਿਆਦ ਸੁਣੋ ਮੇਰੀ ਫਰਿਆਦ ਸੁਣੋ ਮੇਰੀ ਨਾਥੁਕ ਦੁਬਦੇ ਪੱਥਰ ਤਾਰੇ ਅਯੋਧਿਆ ਦਰ ਸੰਤਾਂ ਦਾ ਜੱਜ ਕੇ ਕਦੇ ਮੁੜੇ ਨਾ ਖਾਲੀ ਲਿਆਉਂਦਾ ਮਨ ਜੂਰ ਤਰ ਅਰਜ ਖੜੀ ਗੁਜਾਰੇ ਪਾਲੀ ਲਿਆਉਂਦਾ ਮਨ ਜੂਰ ਤਰ ਅਰਜ ਖੜੀ ਗੁਜਾਰੇ ਪਾਲੀ ਓ ਮੈਂ ਉਮਰ ਹਾਰੀ ਹਾਂ ਮੇਰੇ ਤਪ ਕਿਲੇ ਨਹੀਂ ਜਾਂਦੇ ਮੈਂ ਉਮਰ ਹਾਰੀ ਹਾਂ ਮੇਰੇ ਪਾਪ ਗਿਣੇ ਨਹੀਂ ਜਾਂਦੇ ਮੈਂ ਬੁਰੀ ਪੂਤਨਾ ਤੋਂ ਜਿਸ ਨੂੰ ਦੇਖ ਨਰਕ ਪੈ ਖਾਂਦੇ ਮੈਂ ਬੁਰੀ ਪੂਤਨਾ ਤੋਂ ਜਿਹਨੂੰ ਦੇਖ ਨਰਕ ਪੈ ਖਾਂਦੇ ਸੱਚਖੰਡ ਵਿੱਚ ਜਾ ਪਹੁੰਚੀ ਉਹ ਨਿੰਦਰ ਵਿੱਚ ਜੋਤ ਜਗਾਲੀ ਲਿਆਉਂਦਾ ਮਨ ਜੂਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਲਿਆਉਂਦਾ ਮਨ ਜੂਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਪੰਪਾ ਸੁਰ ਤੀਰਥ ਤੇ ਪੰਪਾ ਸੁਰ ਤੀਰਥ ਤੇ ਪੀਲਣੀ ਕਰਦੀ ਰਹੀ ਗੁਜਾਰਾ ਛੱਡ ਰਾਮ ਚੰਦਰ ਆ ਗਏ ਉੱਥੇ ਰਾਮਚੰਦਰ ਆ ਗਏ ਆਪਣਾ ਛੱਡ ਕੇ ਅਬਦ ਦੁਆਰਾ ਮੇਰੀ ਕਿਸਮਤ ਨੇ ਸਤ ਜੀ ਲਿਆਂਦੇ ਸ਼ਹਿਰ ਬਸਾਲੀ ਲਿਆਉਂਦਾ ਮਨ ਜੋਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਲਿਆਉਂਦਾ ਮਨ ਜੋਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਉਹ ਗੁਣ ਅਵਗੁਣ ਨਾ ਦੇਖੇ ਗੁਣ ਅਵਗੁਣ ਸੋਨਾ ਕਰਦਾ ਲੋਹੇ ਨੂੰ ਪਾਰਸ ਗੁਣ ਅਵਗੁਣ ਨਾ ਦੇਖੇ ਸੰਤਾਂ ਦੇ ਬਖਸ਼ਿਆਂ ਤੋਂ ਲੈਂਦਾ ਧਰਮ ਰਾਜ ਨਹੀਂ ਦੇਖੇ ਸੰਤਾਂ ਦੇ ਬਖਸ਼ਿਆਂ ਤੋਂ ਲੈਂਦਾ ਕਰਮ ਰਾਜ ਨਹੀਂ ਲੇਖੇ ਤੋ ਪਾਪਰਾ ਮਿਹਰਨੀਆਂ ਤੇਰੇ ਦਰ ਤੇ ਅਰਖ ਜਗਾਲੀ ਲਿਆਉਂਦਾ ਮਨ ਜੂਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਲਿਆਉਂਦਾ ਮਨ ਜੂਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਸੰਤਾਂ ਦੀ ਸੰਗਤ ਤੋਂ ਸੰਤਾਂ ਦੀ ਸੰਗਤ ਚੋ ਪੁੱਲ ਜਵਾਨਾ ਖੱਟੀ ਖੱਟਦਾ ਜੇ ਚਿੜੀ ਚੁੰਝ ਪਰਲੇ ਨਦੀਆਂ ਨੀਰ ਕਦੇ ਨਹੀਂ ਕੱਢਦਾ ਜੇ ਚਿੜੀ ਚੁੰਝ ਪਰਲੇ ਨਦੀਆਂ ਨੀਰ ਕਦੇ ਨਹੀਂ ਕੱਢਦਾ ਕਦੀ ਲਖਾਣੇ ਨਾ ਹੈ ਪਤਾ ਵੀਰ ਬਰਾਹਰ ਬਣਾਲੀ ਲਿਆਉਂਦਾ ਮਨ ਜੋਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਲਿਆਉਂਦਾ ਮਨ ਜੋਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਭਗ ਸਿੰਘ ਚੋ ਪਾਰੀ ਕਰੋ ਮੇਰੇ ਤੀਰ ਨਜ਼ਰ ਦਾ ਮਾਰੋ ਓ ਭਗ ਸਿੰਘ ਚੋ ਪਾਰੀ ਕਰੋ ਮੇਰੇ ਤੀਰ ਨਜ਼ਰ ਦਾ ਮਾਰੋ ਕਰਨਾਂ ਦੀ ਦਾਸੀ ਦੇ ਮੇਰੇ ਔਕਣ ਦਿਲੋਂ ਪਸਾਰੋ ਕਰਨਾਂ ਦੀ ਦਾਸੀ ਦੇ ਮੇਰੇ ਔਕਣ ਦਿਲੋਂ ਪਸਾਰੋ ਓ ਮੋਰੇ ਜਾਏ ਜੀਵਨ ਤੇ ਇੱਕਦਮ ਆ ਜਾਵੇ ਖੁਸ਼ਹਾਲੀ ਲਿਆਉਂਦਾ ਮਨ ਜੋਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਲਿਆਉਂਦਾ ਮਨ ਜੋਰ ਕਰੋ ਅਰਜਾ ਖੜੀ ਗੁਜਾਰੇ ਪਾਲੀ ਜੇ ਔਕਣ ਯਾਦ ਕਰੇ ਜੇ ਔਕਣ ਯਾਦ ਕਰੇ ਦਾਤਾ ਤੁਸੀਂ ਕਰੋ ਨਾ ਖਿਰਨਾ ਮੁੜ ਟੈਮ ਨਹੀਂ ਮਿਲਣਾ ਮੈਂ ਤਾਂ ਜਨਮ ਜਨਮ ਵਿੱਚ ਫਿਰਦਾ ਮੁੜ ਟੈਮ ਨਹੀਂ ਮਿਲਣਾ ਦਾਤਾ ਕਈ ਜਨਮ ਵਿੱਚ ਫਿਰਨਾ ਉਹ
ਤੇ ਕਬੀਰ ਲਖਾਉਣੇ ਨੂੰ ਐ ਤਾਂ ਕਬੀਰ ਕਰਾਰ ਕਰਾਲੀ ਜਾਂਦਾ ਮਨ ਜੋੜ ਕਰ ਅੱਜਾ ਖੜੀ ਗੁਜਾਰੇ ਪਾਲੀ ਜਾਂਦਾ ਮਨ ਜੋੜ ਕਰ ਅੱਜਾ ਖੜੀ ਗੁਜਾਰੇ ਪਾਲੀ ਬੰਦਾ ਕਬੂਲ ਕਰੇ ਜਦ ਕਬੂਲ ਨਹੀਂ ਕਰਦਾ ਅੰਦਰੋਂ ਤਾਂ ਮੈਲ ਹੈ ਮਲੀਨ ਹੈ ਕਾਲਾ ਚ ਪੁੱਤਰ ਬਣਦਾ ਚਿੱਟਾ ਦੁੱਧ ਧੋਤਾ ਬਗਲਾ ਜਦ ਕਬੂਲ ਨਹੀਂ ਕਰਦਾ ਰੱਬ ਮਾਫ ਨਹੀਂ ਕਰਦਾ ਕਬੂਲ ਕਰ ਮੈਂ ਨੀਚ ਹਾਂ ਮੈਂ ਪਾਪੀ ਹਾਂ ਇੱਕ ਹੋਰ ਬੇਨਤੀ ਕਰਾਂ ਜਿਹੜੇ ਬੰਦੇ ਨੂੰ ਆਪਣੀ ਔਗੁਣ ਦੇਖਣ ਲੱਗ ਗਏ ਨਾ ਉਹਦੇ ਚ ਮੇਰੇ ਚ ਔਗੁਣ ਨੇ ਸਮਝੋ ਉਹਦੀ ਕਿਸੇ ਜਨਮ ਦੀ ਭਗਤੀ ਕੀ ਚੀਜ਼ ਉੱਤੇ ਆ ਗਿਆ ਜਦ ਔਗੁਣ ਦੇਖਣ ਲੱਗ ਗਏ ਆਪਦੇ ਮੇਰੇ ਚ ਔਗੁਣ ਨੇ ਹੋਰ ਵੀ ਸੋਚੋ ਔਗੁਣ ਦੇਖਣ ਵਾਸਤੇ ਬੰਦੇ ਚ ਬਹੁਤ ਬਰੀਕ ਮੱਤ ਚਾਹੀਦੀ ਹੈ ਬਰੀਕ ਬੁੱਧੀ ਔਗੁਣ ਦੀਦੇ ਨੀ ਆਪਦੇ ਕਿਸੇ ਨੂੰ ਸਾਰੇ ਗੁਣੇ ਗੁਣ ਆਪਦੇ ਯਾਦ ਕਰਦੇ ਔਗੁਣ ਯਾਦ ਹੀ ਨਹੀਂ ਕਰਦਾ ਮੇਰੇ ਚ ਔਗੁਣ ਕੋਈ ਫਿਕਰ ਨਹੀਂ ਗੁਨਾਹਾਂ ਦਾ ਪਾਪਾਂ ਦੀਆਂ ਕੁੰਡਾਂ ਇਕੱਠੀਆਂ ਕਰ ਰੱਖੀਆਂ ਨੇ ਕੋਈ ਚਿੰਤਾ ਨੀ ਜਾਂਦਾ ਨਰਦਾ ਪਿਓ ਦਾ ਪੁੱਤ ਜਦ ਝਾਕੂ ਅੰਦਰ ਕਾਲਾ ਹੋਇਆ ਪਿਆ ਓਹੋ ਜਦ ਕਬੂਲ ਕਰੂਗਾ ਉਹ ਪ੍ਰਭੂ ਮੈਂ ਤੇਰੀ ਮਾਇਆ ਦੇ ਭੁਲਾ ਤਾ ਮੈਨੂੰ ਮਾਫ਼ ਕਰ ਮੈਨੂੰ ਬਖਸ਼ ਜਦੋਂ ਕਬੂਲ ਕਰੂ ਮੈਨੂੰ ਪ੍ਰਭੂ ਕੁਛ ਕਰਦਾ ਇਹਦੇ ਬਾਸ ਜਦੋਂ ਕਬੂਲ ਹੀ ਨਹੀਂ ਕਰਦਾ ਇੱਕ ਹੋਰ ਚੀਜ਼ ਹੈ ਮਾਫ਼ ਕਰਿਓ ਬੰਦੇ ਤੋਂ ਗਲਤੀਆਂ ਜਿਹੜੀਆਂ ਹੁੰਦੀਆਂ ਨੇ ਮਾਇਆ ਦੇ ਰੰਗ ਚ ਮਾਇਆ ਦੇ ਚੱਕਰ ਚ ਲਿਪਟ ਜਾ ਅਸੀਂ ਕੀਆਂ ਭਲਾ ਅਸੀਂ ਮਾਇਆ ਇੱਕ ਪੂਤਲੇ ਆ ਕੱਲ ਸੋਚੀ ਮੰਜ਼ਿਲ ਤੋਂ ਉੱਪਰ ਹੈ ਕਿੱਧਰ ਦੇਖਾਂਗੇ ਮਾਇਆ ਦੀ ਕੁੜੀ ਜੋ ਸੁਣਾਂਗੇ ਮਾਇਆ ਸੁਣ ਜੋ ਬਤੀਆ ਵਰਤਾਂਗੇ ਮਾਇਆ ਨਾਲ ਵਰਤਾਂਗੇ ਭੈਣ ਭਰਾ ਸੰਸਾਰ ਪਦਾਰਥ ਸਭ ਮਾਇਆ ਦਾ ਜਲ ਹੈ ਅਸੀਂ ਮਾਇਆ ਦੇ ਵਿੱਚ ਨਾਚ ਕਰਨਾ ਹਰ ਵਕਤ ਭੁੱਲ ਜਾਂਦੇ ਹਾਂ ਗਲਤੀ ਹੋ ਜਾਂਦੀ ਹੈ ਜੇ ਗਲਤੀ ਨੂੰ ਮੰਨ ਲਓ ਮੇਰੀ ਗਲਤੀ ਹੈ ਜੇ ਬੰਦੇ ਨੂੰ ਔਗੁਣ ਦੇਖਣ ਲੱਗਾ ਨਾ ਔਗੁਣ ਪਛਤਾਉਣ ਮੈਥੋਂ ਕਿਉਂ ਗਲਤੀ ਜਦੋਂ ਪਛਤਾਉਣ ਲੱਗ ਗਿਆ ਪਾਪ ਦਾ ਚੌਥਾ ਕਿਸ਼ਤੇ ਰਹਿ ਜਾਂਦੇ ਪਛਤਾਵ ਇੱਕ ਭਗਤੀ ਹੈ ਪਰ ਪਛਤਾਉ ਤਾਂ ਜੋ ਦੇਖਣਗੇ ਔਗੁਣ ਆਪਣੀ ਐ ਭੈਣ ਮੇਰੇ ਚ ਭੇਟ ਸੱਚ ਮੰਨੋ ਮੈਂ 12 ਸਾਲ ਦਾ ਸੀ ਜਦ ਅੱਜ ਤਕਰੀਬਨ 78 ਸਾਲ ਪਹਿਲਾਂ ਦਾ ਮੈਨੂੰ ਕਹਿੰਦਾ ਕਹਿੰਦਾ ਔਗੁਣ ਮੇਰੇ ਯਾਦ ਆ ਵੀ ਆਹ ਮੈਂ ਗਲਤੀ ਕੀਤੀ ਆਹ ਮੇਰੇ ਤੋਂ ਗੁਣਾ ਐਂ ਹੋ ਗਿਆ ਭੁੱਲ ਐਂ ਹੋ ਗਿਆ ਕਹਿੰਦਾ ਕਹਿੰਦਾ ਇੱਕ ਇੱਕ ਮੇਰੇ ਮੂਹਰੇ ਖੜਾ ਆਹ ਤੋਂ ਮੋੜ ਬੁੱਧੀ ਕੀਤਾ ਹਾਂ ਜੇ ਹੁਣ ਵਰਗੀ ਬੁੱਧੀ ਹੁੰਦੀ ਫਿਰ ਤਾਂ ਨਹੀਂ ਨਾ ਕਰਦਾ ਸੀ ਪਰ ਬੁੱਧੀ ਨਹੀਂ ਸੀ ਉਹਨੂੰ ਘਾਟ ਸੀ ਮਾਇਆ ਦੇ ਚੱਕਰ ਚ ਸੀ ਫਸ ਗਏ ਪਰ ਉਹ ਦਿਖਦੇ ਨੇ ਹੁਣ ਸਾਰੇ ਇੰਨਾ ਵੀ ਯਕੀਨ ਹੈ ਮੇਰਾ ਗੁਰੂ ਸੋਮੀ ਦਰਬਾਰਾ ਸਿੰਘ ਮੈਨੂੰ ਬਖਸ਼ੂ ਜ਼ਰੂਰ ਬਖਸ਼ੂ ਕਿਉਂਕਿ ਰਾਤ ਦਿਨ ਮੇਰੀ ਪੁਕਾਰ ਉਹਨੇ ਚਰਨਾਂ ਤੇ ਮਾਫ਼ ਕਰ ਦਿੱਤਾ ਬਖਸ਼ੂ ਜਦ ਉਸ ਗਿਣਕਾਂ ਨੇ ਬਾਬਾ ਬੁੱਧ ਜੀ ਨੂੰ ਇਹ ਕਿਹਾ ਮੈਂ ਔਗੁਣ ਹਾਰੀ ਮੈਂ ਤਾਂ ਪਾਪਣ ਹਾਂ ਮਹਾਰਾਜ ਜੀ ਲੋਹੇ ਨੂੰ ਸਿਉਣਾ ਕਰਦਾ ਗੁਣ ਔਗੁਣ ਨਹੀਂ ਦੇਖਦਾ ਤੁਸੀਂ ਮੇਰੇ ਪੀਰ ਮਾਰੋ ਨਜ਼ਰ ਦਾ ਮੇਰਾ ਹਿਰਦਾ ਸਾਫ਼ ਕਰੋ ਮੈਂ ਪਾਪਣ ਨੂੰ ਬਚਾਓ ਓਹੋ ਬਾਬਾ ਬੁੱਧ ਜੀ ਨੇ ਪਹਿਲੀ ਢਲ ਗਏ ਸੀ ਇੱਕ ਹੋਰ ਮੈਂ ਬੇਨਤੀ ਕਰੂੰ ਅਸਲੀ ਜਾਣੀ ਹੈ ਭਾਵੋਂ ਦੀ ਧਰਤੀ ਨੂੰ ਭਾਵਨਾ ਬਦਲ ਗਈ ਭਾਵੋਂ ਹੀ ਬਦਲ ਗਈ ਇੱਕ ਚੀਜ਼ ਅੱਜ ਬਾਈ ਨੇ ਕਿਹਨੇ ਦੱਸੀ ਕਿ ਤੁਹਾਡੇ ਵਿਚਾਰ ਆਮ ਆਦਮੀ ਦੇ ਹਜਮ ਨਹੀਂ ਆਉਂਦੇ ਕਿਉਂਕਿ ਮੇਰੇ ਬਸ ਤੋਂ ਬਾਹਰ
जो बुद्धि उठे ना पहुंचे मेरे का बसन मेरे बोल का भागो ही विद्युत अर्थ भी है। किसी ने कहा भी सारी दुनिया चो बड़ा विद्वान कौन है भला ज्यादा विद्वान प्रश्न का जवाब देंगे ने उत्तर वाले महापुरुष कहते भागो ही विद्वान ओरी भावना श्रेष्ठ हो भावना की सब का भला लोड़े भले कर्म करे भले पासों भी सोची जाए ओरी भावना पवित्र हो गए भावना पवाऊ उड़ा नहीं जाए वो विद्वान विद्या की करोगे। अज मैं किताब पढ़ता सी भाई इन्हों को गल भी की कहते पंडित लोग नरकों में जाएंगे कबीर का एक फैसला पंडित पंडित जल मूए मूल गुजरे भाग कहना हां उन्हें दसिया कबीर ने कबीरा कोठी काठ की आह लकड़ की कोठी है सदा शरीर कबीरा कोठी काठ की दह जिस लागो आग दसों पास तो मच रही है चारे पूर्व पछम उत्तर ओने कोने उत्तों थल्यों दस पास तो इन अग लग रही आशा कृष्ण कबीर कहना कबीरा कोठी काठ की दह जिस लागो आग फिर की होया पंडित पंडित जल मूल मूल खुद के भाव कहता जीना जिन्हें विद्वान ने पंडित सब मच के मर गए अग च क्योंकि उन्होंने होमे रोग नहीं सूझा भावना खराब हो उन्हें एक टीचर की मैं अज की गल दसा तुम अज पढ़ के आया मैं एक ओशो की किताब रजनीश जी वो कहता जिहड़े विद्वान पंडित ने वह सब रोकने कहता दो कुत्ते एक ता पैरी पासे ता कुरले पासे ता कुत्ता कुत्ते ता वेरी हुंदे ना कहता दो कुत्ते ता कठे रह सकदे ते पंडित दो नहीं कठे रह सकदे विद्वान उह लड़ पैणगे आपसे पिछे बाप ना पोतरी रह सकदा भाई ना भाई नहीं रह सकदा वह कहना पंडितां नूं रब ने भी चंगा सोचिया ये नरकां नूं क्यों जाणगे कहना जे सुरदा च वग जे सौ पंडित कहना सुरग का भी नरक बना देने जान के लिए रब इन्होंने जानता कि पढ़े लिखे भाई हम तुम सोचो भी भाव उ भावना तो खराब है विद्या की करूंगी संस्कृत कोई मुल नहीं पैदा भाषा का रब की कोई जात नहीं कोई मजहब नहीं कोई पढ़ाई नहीं चाहता कोई उत्तम मतम नहीं चाहता वह भावना देख गया तू कि देखना की चाहना मेरी भावना की जब तुरी फिर शहर के लोगों जिता थल पै गया गुरु मारे गए बाबा बुद्ध जमाने का अवतार विशाली च आया न्योते असी दे रहे हैं वो पट्टी मेस होगी जे अठ में बाबा बुद्ध दिया संतों का समाज आप पंथी चले गए तो शहरे गल भावना खराब हो गई सब और बाबा बुद्ध नाली गए बाबा बुद्ध जी ने कही कहना बड़ा औखा है फकरा गोला कौन छेड़ता वो लोग आ रहे कही मशवरा किया उन्होंने भी बुद्ध में अपने जान देना नहीं है मेरे सभा से रोकना जरूर है पर अष्ट थान है वो बाबा जी को पता नहीं वह कट्ठे होकर कहने आए करो बाबे ने देखा अष्टमी दिन कृष्ण जन्माष्टमी दिन है पवित्र आप बाबे ना कहो आप दिन कैंसल कराओ सारे कट्ठे होकर बाबे कहो कि खुशहाली का सम्राट है गणतंत्र का राजा ये करिए पवित्र दिन इनू दे जी तुम साफ अठे दे ऐ कहो पठे हो गए पांच सात मेरे वर्गे चले गए बाबा जी नमस्कार बाबा जी नमस्कार आओ भाई कहने महाराज जी की बेनती है बुद्ध जी कहते दसो कहते महाराज जेड़ा तुम ना अपना गणतंत्र का राजा है बड़ा खुशहाली का सारी संगत ने हुक्म च है बंदा बहुत वही है जेड़ा तुम पवित्र तीनों लड़की देता ना वह तुम इनू दो ऐसे गणतंत्र के बड़े सम्राट
ਬਾਬਾ ਜੀ ਤਾੜੀ ਮਾਰ ਕੇ ਹੱਸ ਪਏ। ਅਜੋ ਗੱਲ ਸੁਣੋ, ਜਿਹੜੀ ਤੁਹਾਡੇ ਅੰਦਰ ਅਸੀਂ ਜਾਣ ਲਈ ਉਹ ਨੀਲ ਚਾਹਦੇ ਹੋ ਤੁਸੀਂ, ਚੁੱਪ ਆਉਂਦੇ ਹੋ ਤਾਂ ਸਾਰਾ ਉਸ ਪੜੀ ਬੈਠ। ਬਾਬਾ ਜੀ ਕਹਿੰਦੇ ਗੱਲ ਸੁਣੋ, ਜਿਹੜਾ ਬਚਨ ਹੈ ਧਰਮ ਦੀ ਜੜ ਹੈ ਬਚਨ। ਮੈਂ ਧਰਮਾਤਮਾ, ਮੈਂ ਧਾਰਮਿਕ ਬੰਦਾ, ਬਚਨ ਦਾ ਕੋਈ ਪਤਾ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਬਚਨ ਕਰੇ ਤੇ ਖਿਸਕ ਜੇ, ਸੋਈ ਨਰਕ ਚਾ। ਬਚਨ ਕਰਕੇ ਨਿਭਾਉਣਾ ਇਹ ਬੰਦੇ ਦਾ ਕਰਨ, ਬਚਨ ਕਰਕੇ ਹਾਰ ਜਾਣਾ ਤੇ ਜੋ ਪਾਪ ਹੋਰ ਕੋਈ ਕਿਸੇ ਨੂੰ ਧੋਖਾ ਦੇ ਦੇ। ਮੈਂ ਤੇਰੇ ਕੰਮ ਆਉਂ, ਤੂੰ ਫਿਕਰ ਨਾ ਕਰ, ਮੈਂ ਤੇਰਾ ਸਾਥ ਦਿਉਂ, ਮੈਂ ਤੈਨੂੰ ਮੈਂ ਕਰੂੰ ਤੇ ਮਗਰੋਂ ਤੂੰ ਕੌਣ ਮੈਂ ਕੌਣ। ਬਾਬਾ ਗੋਬੀ ਜੀ ਕਹਿੰਦੇ ਰਾਜਿਓ ਸ਼ਾਹੀਕਾਰੋ ਤੁਹਾਡੇ ਦਿਲ ਦੀ ਸਮਝ ਨਹੀਂ ਸੀ। ਕਹਿੰਦੇ ਤੁਸੀਂ ਐਂ ਕਹਿੰਦੇ ਹੋ ਕਿ ਲੜਕੀ ਮਾੜੀ ਆ, ਬੇਸਬ ਹੈ ਤੁਹਾਡੇ ਅੰਦਰ ਆਹ ਦੁੱਖ ਹੈ ਨਾ। ਆ ਜਿਓ ਬਾਬਾ ਜੀ ਦਾ ਜਾਣੀ ਕਰੇ। ਕਹਿੰਦੇ ਮਰਨ ਫਿਰ ਹੈ ਤਾਂ ਇਹਦੀ ਗੱਲ ਵਿੱਚ ਐਂ ਦੱਸੋ, ਉਦੋਂ ਵੀਚ ਫਿਰ ਹੁਣ ਕੌਣ ਹੋ ਤੁਸੀਂ? ਜਾਓ ਤੁਹਾਡੇ ਘਰੇ ਆ ਤੁਹਾਡੇ ਚੇਲੇ ਨੰਦ ਵਰਗੇ ਕਿੱਡੀਆਂ ਕਿੱਡੀਆਂ ਪਵਿੱਤਰ ਪਾਵਲਾ, ਇਹ ਜਾ ਕੇ ਬੇਸਵਾ ਦੇ ਘਰੇ ਜਮਾਤ ਲਾ ਕੇ ਭੋਜਨ ਛਕਣਗੀਆਂ। ਮਰਨ ਫਿਰ ਭਰਾ ਸੀ ਕਹੀਏ ਨਾ ਕੁਛ। ਆਹ ਬਾਬਾ ਗੋਦੀ ਜੀ ਕਹਿੰਦੇ ਗੱਲ ਸੁਣੋ, ਜੇ ਕਹਿੰਦੇ ਉਸ ਲੜਕੀ ਬਾਰੇ ਮੈਨੂੰ ਨਰਕ ਮਿਲੇ, ਨਰਕ ਮੈਂ ਭੁਗਤਾਂ। ਬਾਬਾ ਜੀ ਕਹਿੰਦੇ ਜਿਹੜਾ ਬਚਨ ਅਸੀਂ ਦੇਤਾ ਲੋਹਣਾ ਕਰਤਾ ਸੁਣੋ। ਬਾਬਾ ਜੀ ਕਹਿੰਦੇ ਨੇ ਹਰੀਆਂ ਦੇ ਵਿੱਚ ਦਰਗਾਹ ਦੇ ਬੇਲਾਂ ਜੋ ਧਰਮ ਦੀ, ਧਰਮ ਦੀਆਂ ਬੇਲਾਂ ਦਰਗਾਹ ਵਿੱਚ ਹਰੀਆਂ ਨੇ। ਧਰਮ ਧਰਮ ਦੀ ਜੜਾ ਬਚਨ, ਬਚਨ ਹਾਰਨਾ ਧਰਮ ਤੋਂ ਫਿਰ ਹੋ ਜਾਣਾ। ਲਓ ਆਹ ਕਵਿਤਾ ਸੁਣੋ। ਬਾਬਾ ਜੀ ਕਹਿੰਦੇ ਨੇ ਬੁੱਧ ਜੀ ਭਾਈ ਇੱਕ ਹੋਰ ਜੁਰਮਾਨਾ ਲਾਇਆ ਬਾਬਾ ਜੀ ਨੇ। ਬਾਬਾ ਬੁੱਧ ਜੀ ਉਹ ਸਮਰਾਟ ਨੂੰ ਕਹਿੰਦੇ, ਕਹਿੰਦੇ ਜਿੰਨਾ ਆ ਮਹਿਣ ਬੈਠਾ ਸਾਰਾ ਮੂਹਰੇ ਤੱਕੀ ਤੇਰੀ ਹੋ ਸਮਰਾਟ ਲੋਕ ਨੇ ਜਦ ਜਾਵਾਂਗੇ ਨਾ ਪਾਲੀ ਦੇ ਮੂਹਰੇ। ਇਹਨੂੰ ਪੱਥਰ ਲੱਭਦੀ ਕੀਤੀ ਡੋਲ ਪਾਲ, ਕਹਿੰਦੇ ਜਿਹੜਾ ਪਾਲੀ ਦੇ ਜਾਊ। ਬੁੱਧ ਜੀ ਕਹਿੰਦੇ ਉਹਨੂੰ ਦਾ ਸਵਾਗਤ, ਜਿਹੜਾ ਨਹੀਂ ਜਾਓ ਫਿਰ ਨਾ ਕਰੋ ਨਰਕ। ਕਹਿੰਦੇ ਨੇ ਸਮਰਾਟ ਨੂੰ ਸਾਰਿਆਂ ਤੋਂ ਅੱਗੇ ਬੱਗੀ ਤੇਰੀ ਚੱਲੂਗੀ, ਆ ਸਾਰੀ ਜਮਾਤ ਸਾਰੇ ਸੰਤ ਜਿੰਨੇ ਬੈਠੇ ਹੋ ਜੇ ਇੱਕ ਵੀ ਰਹਿ ਗਿਆ ਨਰਕ ਜਾਊਗੇ, ਸੋਚ ਲਓ। ਬਾਬਾ ਬੁੱਧ ਜੀ ਉਹਨਾਂ ਰਾਜੇ ਮਹਾਰਾਜਿਆਂ ਨੂੰ ਸਿੱਖਿਆ ਕਿਉਂ ਦੋ ਹੁਣ ਦੀਆਂ ਸਹਲ ਕਮਾਈਆਂ, ਹੁਣ ਦੀਆਂ ਸਫਲ ਕਮਾਈਆਂ ਪਿਛਲੇ ਕਈ ਜਨਮ ਦੀਆਂ, ਹਰੀਆਂ ਨੇ ਵਿੱਚ ਦਰਗਾਹ ਦੇ ਬੇਲਾਂ ਜੋ ਧਰਮ ਦੀਆਂ, ਹਰੀਆਂ ਨੇ ਵਿੱਚ ਦਰਗਾਹ ਦੇ ਉਹ ਜੜ ਹੈ ਇੱਕ ਬਚਨ ਧਰਮ ਦੀ, ਜੜ ਹੈ ਇੱਕ ਬਚਨ ਧਰਮ ਦੀ, ਪਟਣੀ ਏ ਜੋਗ ਨਹੀਂ ਹੋ ਬਚਨ ਹਾਰ ਗਏ ਐਡਾ ਕੋਈ ਰੋਗ ਨਹੀਂ। ਤੇਰੇ ਦਿਲ ਬਣੀਆਂ ਰਾਜਾ, ਤੇਰੇ ਦਿਲ ਬਣੀਆਂ ਰਾਜਾ, ਉਤਨੀਆਂ ਕਰਮ ਦੀਆਂ ਹਰੀਆਂ ਨੇ ਵਿੱਚ ਦਰਗਾ ਦੇ ਬੇਲਾਂ ਜੋ ਧਰਮ ਦੀਆਂ, ਹਰੀਆਂ ਨੇ ਵਿੱਚ ਦਰਗਾ ਦੇ ਕਿਸੇ ਹੋ ਬਚਨ ਨਾ ਬੋਲੇ ਕਰਮ ਹੈ ਲੋਹੇ ਸੋਨਾ ਕਰਨਾ, ਪਾਰਸ਼ ਦਾ ਕਰਮ ਹੈ ਤੇਰੇ ਦਿਲ ਘਿਰਨਾ ਰਾਜਾ, ਤੇਰੇ ਦਿਲ ਘਿਰਨਾ ਰਾਜਾ, ਪਾਲੀ ਦੇ ਕਰਮ ਦੀਆਂ ਹਰੀਆਂ ਨੇ ਵਿੱਚ ਕਰਦਾ ਦੇ ਵੇਲਾ ਦੋ ਕਰਮ ਦੀਆਂ ਹਰੀਆਂ ਨੇ ਵਿੱਚ ਦਰਗਾ ਦੇ ਸਦਾ ਦਸਤੂਰ ਹੈ
ਨੂੰ ਸੁਰਗ ਪੁੱਜੋ ਸਾਡਾ ਦਸਤੂਰ ਹੈ ਉਹਦੀ ਥਾਂ ਨਰਕ ਮਿਲੇ ਜੇ ਮੈਨੂੰ ਮਨਜੂਰ ਹੈ ਭਾਈ ਪੱਥਰ ਦਿਲ ਸਮਝ ਸਕੇ ਨਾ ਪੱਥਰ ਦਿਲ ਸਮਝ ਸਕੇ ਨਾ ਉਹ ਰਮਜਾ ਦਿਲ ਨਰਮ ਦੀਆਂ ਹਰੀਆਂ ਨੇ ਵਿੱਚ ਦਰਗਾ ਦੇ ਵੇਲਾ ਜੋ ਧਰਮ ਦੀਆਂ ਹਰੀਆਂ ਨੇ ਵਿੱਚ ਦਰਗਾ ਦੇ ਸੰਤਾਂ ਨੂੰ ਇੱਕ ਬਰਾਬਰ ਕੈਂਚਨ ਤੇ ਮਾਟੀਆ ਅੰਮ੍ਰਿਤ ਹੈ ਜੈਸਾ ਰਾਜਾ ਤੈਸੀ ਵਿੱਚ ਕਾਟੀ ਹੈ ਉਹ ਬਿਰਲੇ ਹੀ ਕਰਨ ਪ੍ਰਾਪਤ ਬਿਰਲੇ ਹੀ ਕਰਨ ਪ੍ਰਾਪਤ ਤਾਂਗਾਂ ਨੇ ਮਰਮ ਦੀਆਂ ਹਰੀਆਂ ਨੇ ਵਿੱਚ ਦਰਗਾ ਦੇ ਉਹ ਬਿਰਲਾ ਜੋ ਕਰਮ ਦੀਆਂ ਹਰੀਆਂ ਨੇ ਵਿੱਚ ਦਰਗਾ ਦੇ ਉਹ ਪਾਲੀ ਨੇ ਪਾਲੀ ਨੇ ਪਾਲ ਕਰੀ ਦੋ ਮੰਜਾ ਅਖੀਰਾਂ ਦੀ ਤਾਕਾ ਬਿਨ ਨਹੀਂ ਥਿਆਉਂਦੀ ਪੁੱਲੀ ਫਕੀਰਾਂ ਦੀ ਬਰਮਦੀਆਂ ਰਹਿਣ ਹਮੇਸ਼ਾ ਬਰਸਦੀਆਂ ਰਹਿਣ ਹਮੇਸ਼ਾ ਕਿਰਨਾ ਜੋ ਬਰਮਦੀਆਂ ਉਹ ਬਰਮਦੀਆਂ ਹਰੀ ਦੇ ਤੈ ਵੀ ਜਾਣਾ ਹਰੀਆਂ ਜੋ ਧਰਮ ਦੀਆਂ ਬੇਲਾ ਨੇ ਵਿੱਚ ਦਰਗਾ ਦੇ ਚੰਗੇ ਨੇ ਮਾਰਾ ਤੇਰਾ ਆਦਤ ਸੰਸਾਰ ਦੀ ਚੰਗੇ ਨੇ ਮਾਰਾ ਤੇਰਾ ਆਦਤ ਸੰਸਾਰ ਦੀ ਪੈਂਦੀ ਹੈ ਕਦਰ ਅਖੀਰੀ ਉਹ ਕਰਨ ਦੇ ਪਿਆਰ ਦੀ ਰਸਮਾ ਸਭ ਤੋੜ ਪਗਾਉਂਦੇ ਰਸਮਾ ਸਭ ਤੋੜ ਪਗਾਉਂਦੇ ਉਹ ਦੁਨੀਆਂ ਦੀ ਕਰਮ ਦੀਆਂ ਹਰੀਆਂ ਨਹੀਂ ਵਿੱਚ ਕਰਦਾ ਉਹ ਵੇਲਾ ਜੋ ਕਰਮ ਦੀਆਂ ਹਰੀਆਂ ਨੇ ਵਿੱਚ ਕਰਦਾ ਉਹ ਪਾਲੀ ਦੇ ਕਈ ਵੀ ਜਾਣਾ ਕਹਿੰਦੇ ਸਮਰਾਟ ਨੂੰ ਲੋੜੇ ਨੇ ਭਾਗ ਬਣਾਉਣਾ ਉਹਦੇ ਹਰ ਸਾਤ ਨੂੰ ਅੱਗੇ ਆ ਮਿਹਨਤ ਮਾਈਆਂ ਅੱਗੇ ਆ ਮਿਹਨਤ ਮਾਈਆਂ ਕਿਸੇ ਕਈ ਧਰਮ ਦੀਆਂ ਹਰੀਆਂ ਨੇ ਵਿੱਚ ਕਰਦਾ ਵੇਲਾ ਜੋ ਧਰਮ ਦੀਆਂ ਹਰੀਆਂ ਨੇ ਵਿੱਚ ਕਰਦਾ ਹਰੀਆਂ ਨੇ ਵਿੱਚ ਦਰਗਾਹ ਬਾਕੀ ਸੱਚ ਹੈ ਸਾਨੂੰ ਨਾ ਦਰਗਾਹ ਦਾ ਪਤਾ ਕਿੱਥੇ ਜੀਏ ਨਾ ਵੇਲ ਦਾ ਪਤਾ ਕਿੱਥੇ ਲੱਗੂਗੀ ਮਿੱਟੀ ਕਿਹੋ ਜਿਹੀ ਚਾਹੀਦੀ ਹੈ ਜੀ ਕਿਹੋ ਜਿਹਾ ਜੀਜੀਏ ਸਾਡੀ ਸਾਰਿਆਂ ਤੋਂ ਵੱਡੀ ਘਾਟ ਕੀ ਹੈ ਅਸੀਂ ਆਸ ਕਰਦੇ ਹਾਂ ਫਲ ਦੀ ਫਲ ਦੀ ਆਸ ਕਿਹੜਾ ਫਲ ਵੀ ਸਾਨੂੰ ਪਦਾਰਥ ਚੰਗੇ ਮਿਲਣ ਸਾਡਾ ਸੰਸਾਰ ਚ ਮਾਨ ਹੋਵੇ ਸਾਡੇ ਘਰੇ ਰੰਗ ਲੱਗ ਜਾਣ ਆਸ ਕਰਦੇ ਹਾਂ ਅਸੀਂ ਫਲ ਦੀ ਚੰਗਾ ਫਲ ਹੋ ਬੀਜ ਦੀ ਗੌਰ ਨਹੀਂ ਕਰਦੇ ਬੀਜ ਕੀ ਰਹੇ ਬਾਬਾ ਫਰੀਦ ਜੀ ਕਹਿੰਦੇ ਕਹਿੰਦੇ ਮੰਗੇ ਨਾਥ ਬਜੌਰੀਆ ਚੰਗਰ ਵੀ ਕੇ ਜਾਂਦਾ ਬਜੌਰ ਕਸ਼ਮੀਰ ਦਾ ਇਲਾਕਾ ਹੈ ਛੋਟਾ ਜਿਹਾ ਬਜੌਰ ਦੇ ਇਲਾਕੇ ਦੀ ਦਾਤ ਬੜੀ ਚੰਗੀ ਮੰਨੀ ਹੋਈ ਹੈ ਬਜੌਰ ਦੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਹੈ ਫਰੀਦ ਜੀ ਕਹਿੰਦੇ ਮੰਗੇ ਦਾਥ ਬਜੌਰੀਆ ਕਿੱਕਰ ਵੀ ਕੇ ਜਾਂਦਾ ਬੀਜਾ ਬੀਜਦਾ ਕਿੱਕਰਾਂ ਦਾ ਜਿਹਦੇ ਏਡੇ ਏਡੇ ਕੰਡੇ ਹੋਣ ਕਿੱਕਰ ਬੀਜ ਕੇ ਕਹਿੰਦਾ ਦਾਥ ਮਿਲ ਜੇ ਬਜੌਰ ਦੀ ਬਹੁਤ ਕੀਮਤੀ ਅੱਗੇ ਕੀ ਕਹਿੰਦੇ ਬਾਬਾ ਫਰੀਦ ਮੰਗੇ ਦਾਥ ਬਜੌਰੀਆ ਕਿੱਕਰ ਵੀ ਕੇ ਜੱਟ ਹੰਡੇ ਉੱਨਤ ਕਾਰੇ ਦਾ ਪੈਂਦਾ ਲੋਰੇ ਪੱਟ ਇਹਦੇ ਸ਼ਬਦ ਕੀ ਹੈ ਹੰਡੇ ਹੰਡੇ ਕਹਿੰਦੇ ਪੋਤੇ ਹੰਡੇ ਕੁੰਨ ਹੰਡੇ ਦੀ ਜੱਤ ਮੁੰਨ ਕੇ ਮੋਟੀ ਉਹਨੂੰ ਕਤਾ ਲੋ ਉਹ ਰੇਸ਼ਮ ਨਹੀਂ ਬਣਦਾ
ਉਹਦੇ ਜਿਹੜੇ ਕੰਡੇ ਨੇ ਉੱਥੇ ਦੀ ਜਾਂਦੀ ਹੰਡੇ ਉੱਨ ਕਟਾਏ ਦਾ ਹੰਡੇ ਦੀ ਉੱਨ ਕਟਾਰੀ ਪੈਂਡਾ ਰੋੜੇ ਪੱਟ ਵੀ ਰੇਸ਼ਮ ਬਣ ਜਾਂਦੇ ਬੋਤੇ ਦੀ ਉੱਨ ਦਾ ਰੇਸ਼ਮ ਨਹੀਂ ਬਣਦਾ ਉਹਦਾ ਕੰਡੇ ਲੱਗਣਗੇ ਨਾ ਅਸੀਂ ਬੀਜ ਨਹੀਂ ਦੇਖਣਾ ਬੀਜ ਕੀ ਰਹੇ ਪਰ ਪਰ ਛਿਨ ਛਿਨ ਜਿਸ ਬੰਦੇ ਨੇ ਆਪਣੇ ਬੀਜ ਤੇ ਗੌਰਵ ਹੈ ਬੀਜ ਕੀ ਰਿਹਾ ਮਨ ਮੇਰਾ ਬੀਜਿਆ ਮਿਲੂਗਾ ਇਹ ਨਹੀਂ ਆਉਣਾ ਜਾਣਾ ਜੋ ਬੀਜੇਗਾ ਮੈਨੂੰ ਕਰਮ ਸੰਧ ਦਾ ਖੇਤ ਆ ਕਰਮ ਅਸੀਂ ਜਿਹੜੇ ਕਰਮ ਕਰਦੇ ਹਾਂ ਬੀਜ ਬੀਜ ਰਹੇ ਹੁਣ ਆ ਤੁਸੀਂ ਕਦੇ ਨੇ ਕਿਹੜੇ ਕਿਹੜੇ ਘਰਾਂ ਚ ਚੋਣ ਕਹਿੰਦੇ ਜ਼ਹਿਰ ਨੂੰ ਜਾਣਾ ਖਾਣੋ ਤਾਂ ਵੀ ਮਰ ਜੂ ਤਾਗਲ ਖਾਣੋ ਤਾਂ ਵੀ ਮਰ ਜੂ ਬਾਤ ਨਹੀਂ ਅੰਮ੍ਰਿਤ ਨੇ ਅਮਰ ਕਰ ਬਾਬਾ ਬੁੱਧ ਜੀ ਕਹਿੰਦੇ ਜਿੰਨੇ ਬੈਠੇ ਹੋ ਸਾਰੇ ਨੇ ਜਾਣੇ ਪਾਲੀ ਦੇ ਤੇ ਵੀ ਜਾਣਾ ਕਹਿੰਦੇ ਸਮਰਾਟ ਨੂੰ ਲਾਉਣੇ ਨੇ ਭਾਗ ਤਰਾੜਾ ਉਹਦੇ ਘਰ ਘਾਟ ਨੂੰ ਭਾਗ ਲਾਉਣੇ ਨੇ ਉਹਨੂੰ ਕੌਣ ਬੋਲੇ ਬਾਬਾ ਬੁੱਧ ਜੀ ਮਹੇਸ਼ ਮੂਹਰੇ ਬੋਲ ਸਕਦਾ ਵੀ ਮਹੇਸ਼ ਮੂਹੀ ਮੈਂ ਦੇਖੀ ਇੱਕ ਦਿਨ ਝੱਟ ਉਹਨਾਂ ਦੀ ਜੇ ਸ਼ੇਰ ਤੋਂ ਬੰਦਾ ਅਜੇ ਭੈਣ ਨਹੀਂ ਮੰਨਦਾ ਜਿੰਨਾ ਬਾਬਾ ਮਹੇਸ਼ ਮੂਹਰੀ ਤੋਂ ਮੰਗਦੇ ਹੁੰਦੇ ਉਹਦੀ ਨਜ਼ਰੇ ਹੋਰ ਤਿਰਛੀ ਪਤਾ ਕੀ ਕਰਿਆ ਮੈਂ ਇੱਕ ਦਿਨ ਇਮਤਿਹਾਨ ਲੈਣੇ ਬਾਗੇ ਪੁਰਾਣੇ ਦੀ ਗਊਸ਼ਾਲਾ ਦਾ ਨੀਂਹ ਪੱਥਰ ਰੱਖਣਾ ਸੀ ਹੋ ਗਏ ਇਕੱਠੇ ਲੋਕ ਬੀਬੀਆਂ ਬੰਦੇ ਬਾਬਾ ਜੀ ਕਹਿੰਦੇ ਆਓ ਵੀ ਲਾਓ ਟੱਕ ਕਿਹੜਾ ਲਾਊਗਾ ਉਹ ਕਹਿੰਦੇ ਦੋਸਤੋ ਮਹਾਰਾਜ ਟੱਕ ਪਾਉਣ ਲਾ ਦੇ ਪਤਾ ਬਾਬੇ ਨੇ ਕੀ ਕਿਹਾ ਸ਼ਬਦ ਕਹਿੰਦਾ ਉਹ ਲਾਇਓ ਬੰਦਾ ਟੱਕ ਜਿਹੜਾ ਆਪਣੇ ਧਰਮ ਕਰਮ ਚ ਪੂਰਾ ਜੇ ਧਰਮ ਕਰਮ ਚ ਪੂਰਾ ਹੀ ਟੱਕ ਕਰ ਲਾਇਓ ਕਹਿੰਦੇ ਸੈਂਕੜੇ ਬੰਦਾ ਸੀ ਕੋਈ ਰੋਕਿਆ ਮਾਤਾ ਪੁੱਤ ਜਿਵੇਂ ਬਾਗੇ ਬਹਿ ਕੇ ਤੇ ਵੀਰੋ ਕਹਿੰਦੇ ਭਾਈ ਤੁਸੀਂ ਦੇਖ ਲਓ ਜੇ ਛੋਟੇ ਜਾਂ ਕੁਛ ਕਿਸੇ ਚ ਜੇ ਧਰਮ ਕਰਮ ਦੇ ਪੂਰੀ ਆ ਕੋਈ ਆ ਜਾਓ ਇੱਕ 40 ਸਾਲ ਦੀ ਬੀਬੀ ਉੱਠੀ ਪਰ ਬਾਬਾ ਜੀ ਮੇਰੇ ਤੇ ਤੁਹਾਡੀ ਰਹਿਮ ਹੈ ਬਾਬੇ ਨੇ ਥੱਪ ਹੀ ਦਿੱਤੀ ਵਾਹ ਧੀ ਹੈ ਮੇਰੀ ਸਮਝ ਹੀ ਰੱਖੀ ਲਾ ਤੱਕ ਬੀਬੀ ਤੋਂ ਡਰ ਕਰਵਾਇਆ ਤੁਹਾਨੂੰ ਪਤਾ ਹੋਊਗਾ ਈਸਾ ਪੈਗੰਬਰ ਹਜ਼ਰਤ ਈਸਾ ਉਹ ਧਾਰਮਿਕ ਪੱਖ ਤੇ ਚੱਲਦਾ ਮੁਸਲਮਾਨਾਂ ਦਾ ਇੱਕ ਅਸੂਲ ਸੀ ਵੀ ਜੇ ਕਿਸੇ ਲੜਕੀ ਨੇ ਜਾਂ ਲੜਕੇ ਨੇ ਗੁਨਾਹ ਕਰ ਲਿਆ ਉਹ ਬਦ ਚੱਲਣ ਹੋ ਗਏ ਉਹਦੇ ਸਾਹਮਣੇ ਖੜਾ ਕੇ ਰੋੜੇ ਮਾਰ ਮਾਰ ਕੇ ਮਾਰ ਦੋ ਅਮਰ ਬੀਬੀ ਅਮਰ ਬੰਦੇ ਜੇ ਬਦ ਚੱਲਣ ਦਾ ਪਤਾ ਲੱਗਾ ਨਾ ਰੋੜੇ ਮਾਰ ਮਾਰ ਕੇ ਮਾਰ ਦੋ ਛੱਡੋ ਇੱਕ ਬੀਬੀ ਮਿਲ ਗਈ ਕਦੇ ਮਰੋ ਜਾ ਲੈ ਕੇ ਨਹੀਂ ਖੜਾ ਗਈ ਮੁਸਲਮਾਨਾਂ ਨੂੰ ਕਦੇ ਮਾਰੋ ਰੋੜੇ ਕਹਿੰਦੇ ਹੁਣ ਈਸਾ ਜੀ ਨੂੰ ਪੁੱਛੋ ਈਸਾ ਕਹਿੰਦਾ ਹੁਣ ਤਾਂ ਦਇਆ ਕਰੋ ਈਸਾ ਜੀ ਨੂੰ ਕਹਿੰਦੇ ਹਜ਼ਰਤ ਈਸਾ ਜੀ ਤੁਸੀਂ ਕਹਿੰਦੇ ਦਇਆ ਕਰਿਆ ਕਰੋ ਐਂ ਕਰਿਆ ਕਰੋ ਆਪਣੇ ਕਾਨੂੰਨ ਚ ਲਿਖਿਆ ਕਿ ਜੇ ਕੋਈ ਵੀ ਵਿਚਾਰ ਹੋਵੇ ਰੋੜੇ ਮਾਰ ਕੇ ਮਾਰ ਦੋ ਹੁਣ ਰੋੜੇ ਮਾਰੀਏ ਦੇ ਕਿ ਨਾ ਮਾਰੀਏ ਤੁਸੀਂ ਦੱਸੋ ਜੇ ਤਾਂ ਕਹਿੰਦੇ ਵੀ ਨਾ ਹੀ ਖਾ ਤਾਂ ਤਾਂ ਵੀ ਇਹ ਧਰਮ ਤੋਂ ਖਾਰਜ ਹੋਊਗਾ ਆਪਣਾ ਧਰਮ ਕਹਿੰਦੇ ਜੇ ਕਹੂੰਗਾ ਮਾਰੋ ਰੋੜੇ ਤਾਂ ਆਪਣੇ ਵਰਗੇ ਹੀ ਹਰੇ ਤੇ ਕੀ ਫਰਕ ਹੈ ਈਸੇ ਨੂੰ ਉਹਦੇ ਦੱਸੋ ਵੀ ਰੋੜੇ ਕਹੀ ਚੱਲੂ ਕਿ ਮਾਫ ਕਰ ਦਈਏ ਈਸਾ ਕਹਿੰਦਾ ਨਹੀਂ ਮਾਫ ਨਹੀਂ ਕਰਨਾ ਰੋੜੇ ਮਾਰੋ ਪਰ ਐਂ ਕਰਿਓ ਜਿਹਦੇ ਵਿੱਚ ਗੁਨਾਹ ਨਹੀਂ ਪਹਿਲਾਂ ਰੋੜਾ ਉਹ ਮਾਰਿਓ ਸ਼ੁਰੂ ਜਿਹੜਾ ਕਰੇ ਜਿਹਦੇ ਗੁਨਾਹ ਨਹੀਂ ਉਹ ਰੋੜਾ ਮਾਰਿਓ ਪਹਿਲਾਂ ਨੀਵੇਂ ਪਾਸੇ ਬਹਿ ਗਏ ਜਦ ਖੋਜਾ ਗਿਆ ਆਪ ਨੂੰ ਮੈਂ ਪਹਿਲਾਂ ਬੇਨਤੀ ਕੀਤੀ ਆਪਣੇ ਹੁਕਮ ਦੀ ਨਹੀਂ ਹੁੰਦੇ ਬੰਦੇ ਨੂੰ ਬਹੁਤ ਘੱਟ ਦੀ ਮੇਰੀ ਜੇ ਦੇਖਣ ਲੱਗੇ ਭਾਗ ਚੰਗੇ ਫਿਰ ਕਿਸਮ ਜਾ ਬਾਬਾ ਜੀ ਕਹਿੰਦੇ ਸਭ ਨੇ ਜਾਣਾ ਆਏ ਹਾਏ ਪਾਲੀ ਨੇ ਕੀ ਕੀਤਾ ਉਹਨੇ ਜਾ ਕੇ ਮਾਇਆ ਧਾਰੀ ਵਾਲੀ ਸੀ ਸ਼ਹਿਰ ਦੀਆਂ ਲੜਕੀਆਂ ਕੰਨਿਆਂ ਦੇਵ ਕੰਨਿਆਂ ਬੁਲਾ ਬੁਲਾ ਕੇ ਉਹ ਦਿਨ ਤੇ ਲੱਖਾਂ ਕਿਸਮ ਦੇ ਪਦਾਰਥ ਬਣਾ ਕੇ ਖਜ਼ਾਨੇ ਲੁਟਾ ਕੇ ਜਿੰਨੀਆਂ ਉਹਦੀਆਂ ਕੋਠੀਆਂ ਬੰਗਲੇ ਸਾਰਿਆਂ ਦੇ ਵਿੱਚ ਵਿਛਾਈਆਂ ਕਰਵਾ ਕੇ
अज मेरे घरे महापुरख आन गए, चा चढ़े रंग चढ़े। ਉਹੀ ਕੰਮ ਕੀਤਾ ਬਾਬਾ ਜੀ ਹਿੰਦੂ ਦੇ ਸਮਰਾਟ ਦੀ ਵਰਤੀ, ਮਗਰ ਸੰਤਾਂ ਦੇ ਰਣਜੀਤ ਸਿੰਘ ਵਾਲੇ ਧੂ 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 ਹੁੰਦੀ ਪਈ ਜਾਵੇ ਬਦਲੇ ਜਾਣ ਰਣ ਸਿੰਘ ਨਵੇਂ ਸ਼ਰਮ ਮੰਨ ਰਾਜੇ ਕਿੱਧਰ ਜਾ ਰਿਹਾ ਸੀ ਬਾਬਾ ਕੀ ਕਰ ਰਿਹਾ ਸੀ ਸਮਾਨ ਘਰੇ ਲੈ ਜਾਂਦੇ ਸਰ ਨਿੰਨੇ ਝਾੜੇ ਤੋਂ ਚੜ੍ਹਦੇ ਚੁਣਦੇ ਫਿਰ ਕਹਿੰਦੇ ਲਾਟੀਆਂ ਪੰਗਤਾਂ ਦੇਵ ਕਹਿੰਦੇ ਛੱਤੀ ਪਦਾਰਥ ਵਰਤਾਈ ਜਾਣ ਹੁਣ ਫਿਰ ਤਾਂ ਛੱਕਣਾ ਹੀ ਪਿਆ ਬਾਬੇ ਤੋਂ ਡੋਲਦੇ ਨੇ ਵੀ ਉਹ ਪਦਾਰਥ ਛੱਕਣੇ ਸਭ ਤਿਰਪਤ ਹੋ ਗਏ ਅਨੰਦ ਕਰ ਗਏ ਬਾਬਾ ਜੀ ਕਹਿੰਦੇ ਬੇਟੀ ਆ ਜਾਓ ਪਾਲੀ ਹਾਂਜੀ ਆ ਜਾ ਬੇਟੀ ਬੈਠ ਸਾਡੇ ਮੂਹਰੇ ਸਮਰਾਟ ਰਾਜੇ ਮਹਾਰਾਜੇ ਸ਼ਾਹੂਕਾਰ ਬੈਠੇ ਨੇ ਬੀਬੀ ਬਲਾਲੀ ਬੇਟੀ ਤੂੰ ਜਿਹੜੀ ਭਾਵਨਾ ਨਾਲ ਤੁਹਾਨੂੰ ਨਿਉਂਦਾ ਕੀਤਾ ਨਾ ਫਕਰੇ ਨੇ ਜਮਾਤਾਂ ਆਈਆਂ ਨੇ ਤੇਰੇ ਘਰ ਤੇਰੀ ਇੱਛਾ ਹੈ ਕੁਛ ਮੰਗਣ ਦੀ ਮੰਗਣੇ ਤੂੰ ਮਹਾਰਾਜ ਮੰਗਣ ਦੀ ਤਾਂ ਮੇਰੀ ਇੱਛਾ ਹੈ ਪਰ ਮੈਨੂੰ ਇੱਕ ਖਤਰਾ ਉਹਦੇ ਦੱਸ ਊਟਾ ਮਹਾਰਾਜ ਮੈਨੂੰ ਖਤਰਾ ਵੀ ਨਹੀਂ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਇਹ ਸਾਰੇ ਮੇਰੇ ਖਿਲਾਫ ਭੁਗਤਣਗੇ ਮੇਰਾ ਨਿਉਂਦਾ ਕੈਂਸਲ ਨਾ ਕਰਕੇ ਤੁਸੀਂ ਕੀਤਾ ਥੋੜੀ ਕਿਰਪਾ ਜਿਹੜੀ ਮੰਗ ਮੈਂ ਹੁਣ ਮੰਗੂ ਉਹ ਮੈਂ ਪਹਿਲੀ ਬੇਨਤੀ ਕਰਦੀ ਹਾਂ ਮੁਕਰ ਮੈਂ ਜਾਇਓ ਜਿਹੜੀ ਮੈਂ ਮੰਗ ਮੰਗਾਂ ਦੇ ਲਈ ਬਾਬਾ ਬੁੱਧ ਕਹਿੰਦਾ ਕਹਿੰਦਾ ਰੱਬ ਦੀ ਕੀਤੀ ਮੋੜ ਸਕਦਾ ਮੈਂ ਤੇਰੀ ਮੰਗ ਤੂੰ ਖੁਸ਼ ਹੋ ਕੇ ਮੰਗਦੀ ਆ ਸਿੰਘਾਸਨ ਮੰਗੇ ਰਾਜ ਮੰਗੇ ਦ੍ਰੋਪਦੀ ਦਾ ਜੋ ਮੰਗੇ ਮੁਕਤੀ ਮੰਗੇ ਭਗਵਾਨ ਹੁਣੇ ਮੰਗਾ ਸਕਦਾ ਤੂੰ ਦੱਸ ਚਾਹੁੰਦੀ ਕੀ ਵਾਰੀ ਮਹਾਰਾਜ ਦਾਦਾ ਮੈਨੂੰ ਕੋਈ ਬਹਾਨਾ ਵੀ ਦਿਓ ਨਰਕਾਂ ਦਾ ਤਾਂ ਮੈਨੂੰ ਕੋਈ ਭੈਣ ਨਹੀਂ ਰਿਹਾ ਸੁਰਗਾਂ ਦੀ ਮੈਨੂੰ ਇੱਛਾ ਚਾਹੁੰਦੀ ਕੀ ਹੈ ਉਹਦੀ ਤਾਂ ਫਿਰ ਮੈਂ ਜੋ ਚਾਹੁੰਦੀ ਹਾਂ ਉਹ ਦੱਸ ਦਿਆਂ ਤੁਹਾਨੂੰ ਉਹਦੇ ਜਿਹੜੇ ਨੱਚਣ ਕੁੱਟਣ ਵਾਲੀਆਂ ਝਾਂਜਰਾਂ ਢੋਲਕੀਆਂ ਜੋੜੀਆਂ ਬਾਜੇ ਜਿੰਨੇ ਤਾਨ ਤੂਰੇ ਤੂੰ ਰਾਖੀ ਜੱਥਾ ਹੁੰਦਾ ਉਹਦੇ ਨਾਲ ਉਹ ਸਾਰੇ ਸਾਜ ਕੱਢ ਕੇ ਇੱਕ ਪਾਸੇ ਰੱਖ ਦੇ ਬਾਹਰ ਸਾਜ ਬਾਬਾ ਜੀ ਐ ਤਾਂ ਮੈਨੂੰ ਦੇ ਦਿਓ ਸਾਜ ਨੇ ਜਿਹੜੇ ਪਤਾ ਮੈਂ ਕੀ ਕਰੂੰਗੀ ਨੱਚ ਉੱਤੇ ਗਾਉਂਦੀ ਮੈਂ ਰੁੱਠਣਾ ਮਨਾਉਂਦੀ ਜਿਹੜਾ ਮੇਰਾ ਪਰਮਾਤਮਾ ਰੁੱਸ ਗਿਆ ਮੇਰੇ ਮਾੜੇ ਕਰਮਾਂ ਨਾਲ ਰੋਮ ਰੋਮ ਚੋ ਤੇਰਾ ਰਾਗ ਚੱਲੂ ਤੇ ਮੇਰਾ ਤੂੰ ਮੇਰਾ ਗੁਰੂ ਤੂੰ ਹੀ ਮੇਰਾ ਰੱਬ ਇਹ ਸਾਜਨਾ ਦੇ ਦਿਓ ਮੈਨੂੰ ਬਾਕੀ ਜਿਹੜੀ ਮੇਰੀ ਕੋਠੀ ਮਹਿਰਾਤ ਬਾਗ ਬਗੀਚੇ ਇਹ ਅੱਜ ਤੋਂ ਬਾਬੇ ਬੁੱਧ ਦਾ ਡੇਰਾ ਹੈ ਮੇਰੀ ਵਿੱਚ ਪੈ ਧਰਨਾ ਮੈਂ ਤਾਂ ਜਿੱਥੇ ਭੋਜਨ ਗਲੂ ਖਾ ਲੂ ਆਸਣ ਲਾ ਲੂ ਥੱਲੇ ਪਰ ਆਹ ਜਿਹੜੇ ਤੇਰੇ ਸੰਤ ਮਹਾਤਮਾ ਨੇ ਹੋਣੇ ਆਹ ਕਬਜ਼ੇ ਕਰ ਮੇਰੀਆਂ ਪਰ ਪਾਣੀ ਦੀ ਉੱਥੇ ਰੇਤ ਜੱਸੀ ਉਹਦੇ ਬਾਬੇ ਬੁੱਧ ਦੇ ਮੰਦਰ ਬਣੇ ਨੇ ਉਹਦੇ ਘਰ ਵਾਲੇ ਥਾਂ ਚੋ ਤਾਂ ਅਮਰਪਾਲੀ ਦੀ ਰੇਤ ਚੱਲੀ ਹੈ ਹੁਣ ਅਮਰਪਾਲੀ ਕਹਿੰਦੀ ਹੈ ਆਓ ਸੁਣੋ ਅਮਰਪਾਲੀ ਕੀ ਚਰਨਾ ਤੇ ਕਹਿ ਕੇ ਬੋਲੇ ਦਿਲ ਦੀ ਉਹ ਕੁੰਡੀ ਖੋਲੇ ਤਨ ਮਨ ਤਨ ਸਭ ਕੁਝ ਤੇਰਾ ਮੇਰੇ ਵਿੱਚ ਕੁਝ ਨਹੀਂ ਮੇਰਾ ਮੈਂ ਤਾਂ ਕੱਟਣਾ ਹੈ ਨੰਬ ਤੇਰਾ ਕਾਲੀ ਦੇ ਜਵਾਬ ਬੰਗਲੇ ਹੋ ਗਿਆ ਅੱਜ ਤੋਂ ਗੁਰੂਗੀ ਥੋੜਾ ਡੇਰਾ ਕਾਲੀ ਦੇ ਜਵਾਬ ਬੰਗਲੇ ਉਹ ਨੱਚੂ ਤੇ ਗਾਉਂਗੀ ਮੈਂ ਰੁੱਠਦਾ ਮਨਾਉਂਗੀ ਮੈਂ ਮੂੰਹੋਂ ਜਦ ਤੂੰ ਗੁੱਟ ਖੋਲੂ ਤੂੰ ਹੀ ਤੂੰ ਮੁੱਖ ਚੋਂ ਬੋਲੂ ਰੋਮ ਰੋਮ ਚੋਂ ਚੱਲੂਗਾ ਰਾਗ ਤੇਰਾ
पाली दे जो पाग बंगले हो गया अज तो गुरु जी छोटा डेरा पाली दे जो पाग बंगले नहीं तकदीर बदलती दिल दी तस्वीर बदलती हो गया तो तरफ चलना जग पी कदीप माला मेरे हृदय चलो क्या पाली दे जबार बंगले हो गया अज तंगरो जी सौदा डेरा पाली दे जबार बंगले हिरका एक तीर्थ करता ओहो हिरका एक तीर्थ करता ऋषियों का मेला पड़ता जुद्या तक राजे आए बेरा ने भोग लगाए आगे राम पीलड़ी दे तार फेरा एकांती ने जो पाग बंगले हो गया अज तो गुरु जी छोटा डेरा पाली ने जो पाग बंगले ठंडी होई नरक ना पैना कोई सरदा नहीं लोड़ नहीं है खुशियां का योड़ नहीं है तो दर्शन राख मेरा पाली ने जो बार बंगले हो गया अज तंगरो जी छोटा डेरा पाली ने जो बार बंगले आप विदाता गनका पद परे बगाता आज्ञा कर आप विदाता गनका पद परे बगाता संता जी नजर पंश दी बनगी मैहूर अर्श दी हूं पवे न परड़ा जम फेरा बंगले हो जा अज तंगरो जी छोटा डेरा पाली दे दोबारे बंगले ओहो देख सम्राट विशाली लै गई है नंबर पाली जिन्हें ऋषि मुनि बैठे सी जब ऐ फकीर बन के सारे महलात बाग बगीचे छड़ के बाहर साल करके बाबा जी पढ़ते रहे अज तो बाद मेरा घर नहीं है मैं नरकों का दफा है नहीं रहा कोई सुरगा की लोड़ कोई तुहाडे चरणा का आसरा बखेरा बस मैं तुहाडे चरणा च रखो नचो के गाऊंगी मैं रुखड़ा मनाऊंगी मैं तो हूं रोम रोम पिछो तेरा राग निकला करूंगा बाबा जी आप कृपा करके अपने चरणा का आसरा बख्शो फिर बाबा मोदी जी लगे वेख ऋषियों वाल क्यों भाई ऋषियों राजो महाराजो ये बेसबह लड़की एक दिन स्वामी दरबारा सिंह जी कहते कहते जन तुम हाकमा जद आउंदा कथा च जग बलक ऋषि कथा करके सुनाउंदा हुंदा देवतियां दी महफिल लगी जन आउंदा ओहदे विच जिन्ना चिर जनक ना आउंदा जग बलक कथा ना शुरू करदा बैठा रहिंदा ऋषि हजारां बैठे हुंदे ਉਹ ਸਾਰਿਆਂ ਨੇ ਇਤਰਾਜ਼ ਕੀਤਾ ਕਹਿੰਦੇ ਜੱਗ ਬਲਗ ਜੀ ਤੁਸੀਂ ਅਸੀਂ ਰਿਸ਼ੀ ਬੈਠੇ ਹੋਏ ਹਜ਼ਾਰਾਂ ਤੁਸੀਂ ਕਥਾ ਨਹੀਂ ਕਰਦੇ ਫਿਰ ਜਨ ਪਾਉਂਦਾ ਉਦੋਂ ਕਥਾ ਸ਼ੁਰੂ ਕਰਦੇ ਜੱਗ ਬਲਗਾ ਦਾ ਕੋਈ ਨਹੀਂ ਕਿਤੇ ਦੱਸ ਕਿਤੇ ਕੁਦਰਤੀ ਮਾਇਆ ਦੀ ਅੱਗ ਭੜਕਾਤੀ ਤੇ ਕਿਸੇ ਨੇ ਆਕੇ ਕਹਿ ਦਿੱਤਾ ਬਾਬੇ ਹੋ ਤੁਹਾਡੀਆਂ ਕੁੜੀਆਂ ਤਾਂ ਅੱਗ ਲੱਗ ਗਈ ਬਈ ਮੱਚ ਰਹੀਆਂ ਨੇ ਕੁੜੀਆਂ ਬਾਬੇ ਸਾਰੇ ਭੱਜ ਗਏ ਕੁਲੀਆਂ ਬਚਾਓ ਜਨਕ ਨੂੰ ਕਹਿੰਦਾ ਕਿਸੇ ਨੇ ਜਨਕ ਜੀ ਤੁਹਾਡੇ ਮੰਦਰਾਂ ਨੂੰ ਅੱਗ ਲੱਗ ਗਈ ਉਹ ਆਹਦਾ ਕਥਾ ਸੁਣ ਲੈਣ ਤੇ ਰੁਕ ਜਾਣ ਦੋ
दो चार बारी किया जग बल कमान ऋषि जी तुम कथा करी जाओ आगे मुड़के बाबे आपको माया किसी है ना जग बालका के ऋषियो तुम आते होंगे तो जल करे आया तो कथा शुरू करते इन्हें भी किसी ने कहा भी तेरे मंदिर अग लागी लग जाए लगोटे होने माड़े मोटे कुंडिया या चिट्ठी चिट्ठी हूं तुम उ सामने भारत भज गए कथा छोड़ के थोड़ा रब का संबंध है जनक न कहते तुम क्यों आ गए जनक कहना सत का नाम है हरि का हो तो सब झूठा लंदर कहते ने हूँ इतने एक वचन आऊगा बाबा बुद्ध जी का मैं एक अर्था बना के बाबा बच्चे धनबाद पाली पाला गुरु भला करे इस कविता ने मैं लिख लो के बना के आ चीज मैंने मुश्किल हो गई लिखी महात्मा बुद्ध जी फिर की उपदेश देंगे खोज मिले इस गल का बाबा बुद्ध जी कहते ऋषियो राजो एक ब्रह्म लोक की हद है एक का संसार है एक निरंकार है ये बेचारे ऐ समझो कि जिमें कोई सड़क है या कोई नहर है संसार तो निरंकार च मिलने वास्ते बंदे की एक सीमा है असी तो गल कर सीमा कि त्याग से विराग जो उत्साह गया त्याग विराग बिच उत्पन्न पैदा हो गया भगवान के चरणा कुछ चंगा नहीं लगता कुछ वो फिर संसारी पदार्था चो उपराम होके जब बंदा वो निबल आता है फिर वो सीमा ब्रह्म की पार कर ब्रह्म की सीमा जिन्ना चिर सप नहीं जिन्ना चिर उन्होंने त्याग नहीं विराग नहीं उन्हें चिर ब्रह्म की सीमा की पार तक कितों जाना तो नेड़े भी नहीं जाता सोच ही नहीं सकता तुरते ही नहीं उधर एक कदम नहीं पड़ता उधर बस बाबा बुद्ध जी कहते भाई जी ब्रह्म लोक की सीमा है आ संसार चो ब्रह्म च निरंकार च अकाल पुरख च धरती चो उत्ते ਇਹ ਦਿੱਤੀ ਪਾਲੀ ਉਹ ਸੀਮਾ ਪਾਰ ਕਰਦੀ ਅੱਗੇ ਚਲੀ ਗਈ ਇਹ ਤੁਸੀਂ ਦੱਸੋ ਆਦੇ ਚੇਤਾ ਨੀਚ ਇਹਦਾ ਫੇਕ ਨਹੀਂ ਹੈ ਕੋਈ ਆ ਜਿਹੜਾ ਸਾਰਾ ਸਮਾਜ ਇੱਕ ਦਾ ਚੱਲ ਕੋਈ ਰਿਸ਼ੀ ਹੈ ਤਪ ਕਰਦਾ ਨਾਮ ਜਪਦਾ ਭਗਤੀ ਕਰਦਾ ਸਤਸੰਗੀ ਹੈ ਉਹਨੇ ਕੁਛ ਪ੍ਰਾਪਤ ਕਰ ਲਿਆ ਮੰਨ ਲਾਂਗੇ ਇਹ ਕੁਆਲਿਟੀ ਦੇਖੋ ਕਿਹੜੀ ਨੀਚ ਪਹਿਲੀ ਵਾਰੀ ਗਈ ਕਿੱਥੇ ਬ੍ਰਹਮ ਚ ਬਾਬਾ ਬੁੱਧ ਜੀ ਕਹਿੰਦੇ ਭਾਈ ਇਹਨੇ ਸੀਮਾ ਬ੍ਰਹਮ ਲੋਕ ਦੀ ਪਾਰ ਕਰਦੇ ਮੰਜ਼ਲ ਬ੍ਰਹਮ ਲੋਕ ਦੀ ਸੀਮਾ ਜੋ ਬ੍ਰਹਮ ਲੋਕ ਦੀ ਪਾਲੀ ਕਰ ਪਾਰ ਗਏ ਮੈਂ ਅੱਜ ਬੈਠ ਕੇ ਲਿਖਿਆ ਇਸ ਕਰਕੇ ਸੀ ਥੋੜ੍ਹਾ ਜਿਹਾ ਡੱਕਾ ਕੱਢਦੇ ਜਮਾਨਾ ਡੱਕਾ ਕੱਢ ਕੇ ਨਾ ਰਿੱਠੇ ਚ ਸਵਾਦੀ ਟੋਕਰੀ ਬੋਗੀ ਘਰੋਂ ਲੈ ਕੇ ਜਾਂਦੇ ਪਛਾ ਲੈਂਦੇ ਉੱਥੇ ਤੱਕ ਕੂੜਾ ਪਾੜਾ ਪੀੜੀ ਸਸਤਾ ਐ ਬੋਲਦੇ ਹੁੰਦੇ ਇੱਕ ਬੰਦੇ ਨੂੰ ਕੋਈ ਕਹਿੰਦਾ ਕਹਿੰਦਾ ਕਿੰਨਾ ਕੁ ਪੜ੍ਹੇ ਹੋਏ ਮੈਂ ਚਲੋ ਉਹ ਤਾਂ ਛੱਡੋ ਕੋਈ ਮੁੰਡਾ ਮਾਂ ਨੂੰ ਕਹਿੰਦਾ ਮਾਂ ਲਿਆ ਸਵਾਹ ਕੋਠੇ ਤੇ ਅੱਜ ਕੀ ਗੱਲ ਕਹਿੰਦਾ ਊੜਾ ਪਾਉਂਗਾ ਉਹ ਕਹਿੰਦੀ ਇੱਥੇ ਥੱਲੇ ਪਾ ਲੈ ਕਹਿੰਦਾ ਹੋਏ ਕਿੱਥੇ ਊੜਾ ਪਾਉਂ ਕੋਠੇ ਤੇ ਆੜਾ ਪਾਉਂ ਕਹਿੰਦੀ ਵਿਹੜੇ 'ਚ ਕਹਿੰਦਾ ਇੱਥੇ ਈੜੀ ਪਾਉ ਸਾਰੇ ਘਰ 'ਚ ਤਿੰਨ ਅੱਖਰ ਕੋਠੇ ਤੇ ਥੱਲੇ ਐਡੇ ਐਡੇ ਅੱਖਰ ਮੇਰੇ ਅੱਖਰਾਂ ਦੀ ਤੁਸੀਂ ਹੈਰਾਨ ਹੋ ਜਾਓਗੇ ਪਰ ਮੈਨੂੰ ਤਾਂ ਇਹਨਾਂ ਨੇ ਸਫਲ ਕਰਤਾ ਰੱਬ ਕਰੇ ਕਾਹਨੂੰ ਸਾਰੀ ਵਿਦਿਆ ਪੜ੍ਹ ਗਈ
कविता सुन लो सीमत धर्म लोग पाली कर पार के बुद्ध जी ताकत से बह के सब ने समझाते ने कहते सारे सुन लो ऋषि मंदिर से पुष्प पछाते ने दर्जा जो मान बता दा मानवता का दर्जा सा मानव कहने बंदे यदा दर्जा की है रब के राह चलना ये फर्ज फर्ज उतार गई आओ कविता सुनो बाबा बुद्ध जी ऋषि मंदिर उपदेश देके उस अमरपाली दे सेहरा सिर बंध के घर के मालक संतान बना के मला क्यों कहते हैं भगत तीनों भगत रोशन करता लाके चंद चार गई सीमा जो धर्म लोक दी पाली कर पार गई सीमा जो धर्म लोक दी ओ बुद्ध जी मर गए तख्त पे सब नु समझाउंदे ने सारे ही ऋषि मंडल ते पुष्प बरसाउंदे ने दर्जा जो मानवता दा दर्जा जो मानवता दा हर की उतार गई सीमा जो धर्म लोक दी पाली कर पार गई सीमा जो धर्म लोक दी सोना लो रंग चाड़ दी जीदी आवाज है बन गीत पर बिच पाली ऋषियां दा ताज है दुर्गा दा रूप धारिया दुर्गा दा रूप धारिया वो बिजली लश्कार गई सीमा जो परम लोक दी पाली कर पार गई सीमा जो परम लोक दी जिथों हद खत्म हो गई क्या तू बराग दी जिथों हद खत्म हो गई क्या तू बराग दी जन्म दी सुती जिथे आत्मा जाग दी ऐसा इतिहास सिरज दी ऐसा इतिहास सिरज दी दुनिया कर पार गई सीमा जो परम लोक दी पाली कर पार गई सीमा जो परम लोक दी दुनिया बिच रोशन सारे मुस्ता जो है दूर है पाली चढ़ गई अर्श ते ओ तो भी दूर है भगत नू रोशन करके भगती नू रोशन करके ओ सचन चार गई सीमा जो परम लोक दी पाली कर पार गई सीमा जो परम लोक दी ओ पुष्पल है ते तुर सब को अखा मजबूर है मुश्किल ये ते तुर सब को अखा मजबूर है देखे बेदात करना ये हो कानून है पर्व च सब ऋषि मंडल दे पर्व च सब ऋषि मंडल दे तप दे दिल फार गई सीमा जो परम लोक दी पाली कर पार गई सीमा जो परम लोक दी संतां दे संत करके उच्चा फिर मल गई चरना दे तोड़ बख्श के ऋषिया बिच रल गई अलखी जो पैन दिया अलखी जो पैन दिया औपे बिच जाई गई सीमा जो परम लोक दी पाली कर पार गई सीमा जो परम लोक दी राजे महाराज कहने कटना अस चर्च कटी गलका ने मंदिर बन गए राम दी पंचवटी तेरी भी कलम बरारा
ਪਰਮ ਉਜਾਰ ਗਈ ਜੋ ਪਰਮ ਲੋਕ ਦੀ ਪਾਲੀ ਕਰ ਪਾ ਗਈ ਸਿੰਘਰ ਜੋ ਪਰਮ ਲੋਕ ਦੀ ਅਸੀਂ ਲੋਕ ਸਾਰਾ ਕੁਛ ਜਾਣਦੇ ਹੋ ਪਛਾਣਦੇ ਹੋਏ ਅਜੇ ਬੁੱਧੀ ਸਿਰ ਤੇ ਨਾ ਹੋਵੇ ਤਾਂ ਫਿਰ ਹੋਰ ਕਸਰ ਕੀ ਹੈ ਵੀ ਨਰਕਾਂ ਨੂੰ ਜੇ ਜਾਣ ਇੱਕ ਤਾਂ ਬੰਦਾ ਜਾਣਦਾ ਨਹੀਂ ਅਣਜਾਣ ਹੈ ਉਹਦਾ ਮਾਂ ਬੋਲਦੀ ਜਾਣਕਾਰ ਕਿਵੇਂ ਹੋਵੇ।